ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਆਪਣੇ 14th ਟੈਸਟ ਦੀ ਡਿਸਕਸ਼ਨ ਸ਼ੁਰੂ ਕਰਨ ਜਾ ਰਹੇ ਹਾਂ। ਇਸ ਦਾ ਜਿਹੜਾ ਟੌਪਿਕ ਸੀ ਉਹ ਸੀ ਆਪਣਾ ਕਨਸਟੀਟਿਊਸ਼ਨਲ ਬਾਡੀਜ਼। ਪਹਿਲੀ ਗੱਲ ਤਾਂ ਬੱਚਿਆਂ ਨੂੰ ਇਹੀ ਕਨਫਿਊਜ਼ਨ ਹੁੰਦੀ ਹੈ ਕਿ ਸੰਵਿਧਾਨਿਕ ਬਾਡੀਆਂ ਜਾਂ ਸੰਸਥਾਵਾਂ ਕਿਹੜੀਆਂ ਨੇ ਜਿਨ੍ਹਾਂ ਦੇ ਬਾਰੇ ਆਪਣੇ ਸੰਵਿਧਾਨ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਹੈਗਾ। ਉਹ ਬਾਡੀਜ਼ ਤਾਂ ਆ ਜਾਂਦੀਆਂ ਨੇ ਆਪਣੀਆਂ ਕਨਸਟੀਟਿਊਸ਼ਨਲ ਬਾਡੀਜ਼। ਇੱਕ ਆ ਜਾਂਦੀਆਂ ਨੇ ਸਟੈਚੂਟਰੀ ਬਾਡੀਜ਼। ਸਟੈਚੂਟਰੀ ਬਾਡੀਜ਼ ਹੁੰਦੀਆਂ ਨੇ ਜਿਹੜੀਆਂ ਕਿਸੇ ਐਕਟ ਦੇ ਅੰਡਰ ਬਣਾਈਆਂ ਜਾਂਦੀਆਂ ਨੇ, ਪਾਰਲੀਮੈਂਟ ਐਕਟ ਦੇ ਥਰੂ ਜਿਹੜਾ ਹੈ ਉਹਨਾਂ ਨੂੰ ਬਣਾਉਣ ਦਾ ਕੰਮ ਕਰਦੀ ਹੈ। ਥਰਡ ਆ ਜਾਂਦੀਆਂ ਨੇ ਐਕਸਟਰਾ ਕਨਸਟੀਟਿਊਸ਼ਨਲ ਜਾਂ ਨਾਨ ਕਨਸਟੀਟਿਊਸ਼ਨਲ ਬਾਡੀਜ਼, ਜਿਹੜੀਆਂ ਆਪਣੇ ਕਨਸਟੀਟਿਊਸ਼ਨ ਦੇ ਵਿੱਚ ਮੈਂਸ਼ਨ ਨਹੀਂ ਹੈਗੀਆਂ ਜਾਂ ਜਿਨ੍ਹਾਂ ਦੇ ਲਈ ਕਾਨੂੰਨ ਨਹੀਂ ਬਣਾਇਆ ਗਿਆ ਹੈਗਾ, ਐਗਜ਼ੀਕਿਊਟਿਵ ਆਰਡਰ ਦੇ ਨਾਲ ਪਾਸ ਕੀਤੀਆਂ ਗਈਆਂ ਨੇ, ਉਹ ਆ ਜਾਂਦੀਆਂ ਨੇ ਆਪਣੀਆਂ ਐਕਸਟਰਾ ਜਾਂ ਨਾਨ ਕਨਸਟੀਟਿਊਸ਼ਨਲ ਬਾਡੀਜ਼। ਸੋ ਅੱਜ ਦੀ ਡਿਸਕਸ਼ਨ ਪਹਿਲਾਂ ਸ਼ੁਰੂ ਕਰਦੇ ਹਾਂ, ਨਾਲ ਨਾਲ ਹੀ ਇਹਨਾਂ ਦੇ ਬਾਰੇ ਆਪਾਂ ਡਿਸਕਸ ਕਰਦੇ ਜਾਵਾਂਗੇ। ਪਹਿਲਾ ਕੁਐਸਚਨ ਆਇਆ ਆਪਣੇ ਕੋਲੇ, ਕੰਸੀਡਰ ਦ ਫੋਲੋਇੰਗ ਟਾਈਪਸ ਆਫ ਆਡਿਟਸ ਕੰਡਕਟਡ ਬਾय ਕੈਗ ਆਫ ਇੰਡੀਆ ਐਂਡ देयर ਡਿਸਕ੍ਰਿਪਸ਼ਨ। ਹੁਣ ਆਪਣਾ ਨੂੰ ਤਿੰਨ ਤਰ੍ਹਾਂ ਦੇ ਜਿਹੜੇ ਨੇਗੇ ਆਡਿਟ ਦਿੱਤੇ ਹੋਏ ਨੇ, ਪਰਫਾਰਮੈਂਸ ਆਡਿਟ, ਕੰਪਲਾਇੰਸ ਆਡਿਟ, ਫਾਈਨੈਂਸ਼ੀਅਲ ਆਡਿਟ। ਪਰਫਾਰਮੈਂਸ ਆਡਿਟ ਕੀ ਕਹਿੰਦਾ ਹੈ? ਰਿਵਿਊਜ਼ ਦਾ ਆਊਟਕਮਸ ਆਫ ਗਵਰਨਮੈਂਟ ਸਕੀਮਸ ਟੂ ਅਸੈਸ देयर ਇਕਨੋਮੀ, ਐਫੀਸ਼ੀਐਂਸੀ ਐਂਡ ਇਫੈਕਟਿਵਨੈਸ। ਪਹਿਲੀ ਗੱਲ ਕੀ ਹੈ, ਹੁਣ ਕਿਹੜੀ ਸਕੀਮ ਕਿੱਦਾਂ ਕੰਮ ਕਰ ਰਹੀ ਹੈਗੀ ਹੈ, ਉਹਦਾ ਇਕਨੋਮੀ ਦੇ ਉੱਤੇ ਕੀ ਅਸਰ ਪੈ ਰਿਹਾ ਹੈਗਾ, ਉਹ ਅੱਛੇ ਤਰੀਕੇ ਨਾਲ ਲੱਗ ਰਹੀ ਹੈਗੀ ਹੈ, ਇਹ ਸਾਰੀਆਂ ਦੀ ਜਿਹੜੀ ਕਹਿ ਲਓ ਕਿ ਰਿਵਿਊ ਕੀਤਾ ਜਾਂਦਾ ਉਹ ਹੁੰਦਾ ਹੈਗਾ ਪਰਫਾਰਮੈਂਸ ਆਡਿਟ। ਤਾਂ ਪਹਿਲੀ ਸਟੇਟਮੈਂਟ ਹੈ ਜਿਹੜੀ ਇਹ ਸਹੀ ਆ ਜਾਂਦੀ ਹੈ। ਸੈਕਿੰਡ ਆਇਆ ਕੰਪਲਾਇੰਸ ਆਡਿਟ। ਕੰਪਲਾਇੰਸ ਆਡਿਟ ਬੇਸਿਕਲੀ ਕੀ ਕਹਿੰਦਾ ਹੈ, ਹੁਣ ਤੁਹਾਨੂੰ ਪਤਾ ਆਪਾਂ ਬਜਟ ਪਾਸ ਕਰਦੇ ਹੈਗੇ ਆ, ਬਜਟ ਦੇ ਵਿੱਚ ਆਪਾਂ ਫੰਡ ਐਲੋਕੇਟ ਕਰਤਾ। ਹੁਣ ਅਗਰ ਫੰਡ ਹੈ ਜਿਹੜਾ ਉਹ ਕੋਈ ਬੰਦਾ ਆਪਦੇ ਜਾਂ ਮੰਤਰੀ ਆਪਦੇ ਅਕਾਊਂਟ ਦੇ ਵਿੱਚ ਹੀ ਰੱਖ ਲੇ, ਬਾਅਦ ਦੇ ਵਿੱਚ ਟਾਈਮ ਟੂ ਟਾਈਮ ਕੱਢ ਕੇ ਦੇਈ ਜਾਵੇ, ਪਰ ਉਹ ਪੈਸੇ ਦਾ ਵਿਆਜ ਖਾਈ ਜਾਵੇ, ਤਾਂ ਉਹ ਲੀਗਲ ਪ੍ਰੋਸੈਸ ਤਾਂ ਨਹੀਂ ਹੋਇਆ। ਤਾਂ ਹੁਣ ਕੰਪਲਾਇੰਸ ਆਡਿਟ ਕੀ ਕਹਿੰਦਾ ਵੀ ਜਿਹੜਾ ਵੀ ਆਪਾਂ ਫੰਡ ਜਾਂ ਕੋਈ ਵੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਕਰ ਰਹੇ ਹੈਗੇ ਆ, ਉਹ ਇੱਕ ਕਾਨੂੰਨੀ ਤਰੀਕੇ ਨਾਲ ਹੋਣੀ ਚਾਹੀਦੀ ਹੈਗੀ ਹੈ, ਰੈਗੂਲਰ ਹੋਣੀ ਚਾਹੀਦੀ ਹੈਗੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈ ਕੰਪਲਾਇੰਸ ਆਡਿਟ ਕਿਹਾ ਜਾਂਦਾ ਹੈਗਾ। ਇਹ ਚੀਜ਼ ਬੇਸਿਕਲੀ ਨਾ ਆਈ ਗੈਸ ਆਈ ਸੀ, ਇਹ ਇੱਕ ਕੇਸ ਆਇਆ ਸੀ ਜਿੱਥੇ ਬੇਸਿਕਲੀ ਰੂਰਲ ਡਿਵੈਲਪਮੈਂਟ ਲਈ ਜਿਹੜਾ ਫੰਡ ਜਾਂਦਾ ਸੀ ਉਹ ਇੱਕ ਮੰਤਰੀ ਆਪਦੇ ਅਕਾਊਂਟ 'ਚ ਹੀ ਜਮ੍ਹਾਂ ਕਰ ਲੈਂਦੇ ਸੀਗੇ, ਤੇ ਜਦੋਂ ਵੀ ਡੀਐਮ ਮਤਲਬ ਡਿਸਟ੍ਰਿਕਟ ਮੈਜਿਸਟ੍ਰੇਟ ਉਹਨੂੰ ਕਹਿੰਦਾ ਸੀਗਾ ਵੀ ਪੈਸੇ ਦੇ ਦਿਓ, ਸੋ ਉਹ ਆਪਣੇ ਅਕਾਊਂਟ ਦੇ ਵਿੱਚੋਂ ਕੱਢ ਕੇ ਦੇ ਦਿੰਦੇ ਸੀ। ਬਾਅਦ ਦੇ ਵਿੱਚ ਉਹ ਲੇਡੀ ਦੀ ਡੈਥ ਹੋਈ ਤਾਂ ਜਦੋਂ ਡੀਐਮ ਨੂੰ ਪਤਾ ਚੱਲਿਆ ਤਾਂ ਉਹਨੇ ਦੇਖਿਆ ਵੀ ਇਹ ਤਾਂ ਕਿਤੇ ਫਰਾਡ ਹੀ ਚੱਲ ਰਿਹਾ ਹੈਗਾ। ਤਾਂ ਐਸੇ ਵੀ ਕੁਝ ਕੇਸਿਸ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਨੇ, ਬਟ ਕੰਪਲਾਇੰਸ ਆਡਿਟ ਦੇ ਵਿੱਚ ਬੇਸਿਕਲੀ ਇਹੀ ਚੀਜ਼ ਚੈੱਕ ਕੀਤੀ ਜਾਂਦੀ ਹੈ ਵੀ ਜਿਹੜਾ ਆਪਾਂ ਪੈਸਾ ਐਲੋਕੇਟ ਕੀਤਾ ਹੈ ਉਹ ਲੀਗਲ ਵੇ ਦੇ ਨਾਲ ਜਿਹੜਾ ਹੈ ਉਹ ਯੂਜ਼ ਕੀਤਾ ਜਾ ਰਿਹਾ ਕਿ ਨਹੀਂ। ਥਰਡ ਆ ਗਿਆ ਫਾਈਨੈਂਸ਼ੀਅਲ ਆਡਿਟ, ਵੈਰੀਫਾਈਜ਼ ਦਾ ਐਕੂਰੇਸੀ ਐਂਡ ਇੰਟੀਗ੍ਰਿਟੀ ਆਫ ਅਕਾਊਂਟਸ ਪ੍ਰੈਜ਼ੈਂਟਡ ਬਾय ਗਵਰਨਮੈਂਟ ਡਿਪਾਰਟਮੈਂਟਸ। ਤਾਂ ਹੁਣ ਆਪਣੇ ਬਜਟ ਨੂੰ ਜਦੋਂ ਤਿਆਰ ਕੀਤਾ ਜਾਂਦਾ ਤਾਂ ਅਲੱਗ-ਅਲੱਗ ਜਿਹੜੇ ਡਿਪਾਰਟਮੈਂਟ ਹੁੰਦੇ ਨੇਗੇ ਉਹ ਆਪਣਾ ਇੱਕ ਆਈਡੀਆ ਬਣਾ ਕੇ ਭੇਜਦੇ ਨੇ ਵੀ ਸਾਨੂੰ ਇੰਨੇ ਪੈਸੇ ਦੀ ਲੋੜ ਹੈਗੀ ਆ। ਤਾਂ ਜਿਹੜਾ ਉਹ ਬੇਸਿਕਲੀ ਕਹਿ ਲਓ ਕਿ ਐਸਟੀਮੇਟ ਲਗਾ ਕੇ ਭੇਜਦੇ ਨੇਗੇ, ਤਾਂ ਉਹਦੀ ਐਕੂਰੇਸੀ ਜਾਂ ਇੰਟੀਗ੍ਰਿਟੀ ਨੂੰ ਚੈੱਕ ਕਰਨਾ ਉਹ ਕਾਹਦਾ ਪਾਰਟ ਬਣਦਾ? ਫਾਈਨੈਂਸ਼ੀਅਲ ਆਡਿਟ ਦਾ। ਤਾਂ ਕਰਕੇ ਇਹ ਜਿਹੜੀਆਂ ਨੇਗੀਆਂ ਤਿੰਨੇ ਸਟੇਟਮੈਂਟਸ ਨੇਗੀਆਂ ਇਹ ਸਹੀ ਮੈਚ ਨੇ। ਇਹਦਾ ਆਨਸਰ ਆ ਜਾਏਗਾ ਆਪਸ਼ਨ ਨੰਬਰ ਸੀ 1 2 ਐਂਡ 3। ਬਾਕੀ ਇੱਕ ਵਾਰ ਤੁਸੀਂ ਇਹ ਐਕਸਪਲੇਨੇਸ਼ਨ ਦੇ ਵਿੱਚ ਜ਼ਰੂਰ ਚੈੱਕ ਕਰ ਲਿਓ, ਇਹ ਸਾਰਾ ਤੁਹਾਨੂੰ ਮੈंने ਇੱਥੇ ਡਾਟਾ ਪ੍ਰੋਵਾਈਡ ਕੀਤਾ ਹੀ ਹੋਇਆ ਹੈਗਾ। ਸੈਕੰਡ ਕੁਐਸਚਨ ਵੱਲ ਚੱਲਦੇ ਹਾਂ, ਕੰਸੀਡਰ ਦ ਫੋਲੋਇੰਗ ਸਟੇਟਮੈਂਟਸ ਅਬਾਊਟ ਦਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ। ਹੁਣ ਆਪਾਂ ਨੂੰ ਪਤਾ ਹੈ 25 ਜਨਵਰੀ 1950 ਨੂੰ ਜਿਹੜਾ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵਰਕਿੰਗ 'ਚ ਆ ਜਾਂਦਾ ਹੈ, ਤੇ ਉਸ ਟਾਈਮ ਤੇ ਜਿਹੜਾ ਹੈ ਇਹ ਇੱਕ ਮੈਂਬਰ ਬੇਸਿਕਲੀ ਚੀਫ ਇਲੈਕਸ਼ਨ ਕਮਿਸ਼ਨਰ ਜਾਂ ਇੱਕ ਮੈਂਬਰ ਦੀ ਹੀ ਬਾਡੀ ਹੁੰਦੀ ਸੀਗੀ। ਬਟ ਬਾਅਦ ਦੇ ਵਿੱਚ ਆਪਾਂ ਨੇ ਜਿਹੜਾ ਹੈ ਇਹਨੂੰ ਹੁਣ ਤਿੰਨ ਮੈਂਬਰਾਂ ਦੀ ਬਾਡੀ ਬਣਾਤਾ ਹੈਗਾ। 1989 ਦੇ ਵਿੱਚ ਤਿੰਨ ਬਣਾਏ ਗਏ, ਫਿਰ ਬਾਅਦ ਚ ਫੇਰ ਇੱਕ ਕਰਤਾ, ਫਿਰ ਉਸ ਤੋਂ ਬਾਅਦ ਫੇਰ ਤਿੰਨ ਕਰਤੇ। ਤਾਂ ਹੁਣ ਪ੍ਰੈਜ਼ੈਂਟ ਜਿਹੜੀ ਇਹਦੀ ਕੰਪੋਜੀਸ਼ਨ ਹੈਗੀ ਹੈ ਉਹ ਤਿੰਨ ਮੈਂਬਰਾਂ ਦੀ ਬਾਡੀ ਹੈ, ਜਿਹਦੇ ਵਿੱਚ ਇੱਕ ਚੀਫ ਇਲੈਕਸ਼ਨ ਕਮਿਸ਼ਨਰ ਆ ਜਾਂਦਾ ਹੈ ਤੇ ਇਲੈਕਸ਼ਨ ਕਮਿਸ਼ਨਰ ਆ ਜਾਂਦੇ ਨੇਗੇ। ਹਾਲ ਹੀ ਦੇ ਵਿੱਚ ਜਿਹੜਾ ਹੈ ਇਹ ਬਾਡੀ ਕਾਫੀ ਜ਼ਿਆਦਾ ਨਿਊਜ਼ ਦੇ ਵਿੱਚ ਵੀ ਰਹਿ ਰਹੀ ਹੈਗੀ ਹੈ, ਤਾਂ ਕਰੰਟ ਦੇ ਵਿੱਚ ਵੀ ਇਹ ਬਣੀ ਹੋਈ ਹੈ। ਇਸ ਦੇ ਬਾਰੇ ਥੋੜਾ ਜਿਹਾ ਧਿਆਨ ਨਾਲ ਹੀ ਕਰਿਓ, ਠੀਕ ਹੈ। ਹੁਣ ਇਹਦੇ ਚ ਕੀ ਕਿਹਾ ਗਿਆ, ਪਹਿਲਾਂ ਤਾਂ ਇਹ ਮਲਟੀ ਮੈਂਬਰ ਬਾਡੀ ਹੈ। ਹੁਣ ਮੈਂ ਤੁਹਾਨੂੰ ਦੱਸ ਕੇ ਹਟਾਂ ਵੀ ਇਹਦੇ ਚ ਤਿੰਨ ਮੈਂਬਰ ਨੇ, ਤਾਂ ਪਹਿਲੀ ਸਟੇਟਮੈਂਟ ਤਾਂ ਸਹੀ ਹੋ ਗਈ। ਦੂਸਰਾ ਕੀ ਕਹਿੰਦਾ ਹੈ, ਇਟ ਕੰਡਕਟਸ ਇਲੈਕਸ਼ਨ ਫੋਰ ਬੋਥ ਪਾਰਲੀਮੈਂਟ ਐਂਡ ਪ੍ਰੈਜ਼ੀਡੈਂਟ। ਹੁਣ ਆਪਾਂ ਨੂੰ ਪਤਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜਾ ਹੈ ਪ੍ਰੈਜ਼ੀਡੈਂਟ ਦੇ ਇਲੈਕਸ਼ਨ ਹੋ ਗਿਆ, ਵਾਈਸ ਪ੍ਰੈਜ਼ੀਡੈਂਟ ਦੇ ਇਲੈਕਸ਼ਨ ਹੋ ਗਿਆ, ਆਪਣੇ ਪਾਰਲੀਮੈਂਟ ਦੇ ਇਲੈਕਸ਼ਨ ਹੋ ਗਏ, ਤੇ ਆਪਣੇ ਸਟੇਟ ਲੈਜਿਸਲੇਟਿਵ ਅਸੈਂਬਲੀ ਦੇ ਜਿਹੜੇ ਇਲੈਕਸ਼ਨ ਹੋ ਗਏ।
ਇਹ ਜਿਹੜੇ ਇਲੈਕਸ਼ਨ ਨੇਗੇ ਇਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੰਡਕਟ ਕਰਵਾਉਂਦਾ ਹੈਗਾ। ਠੀਕ ਹੈ, ਤਾਂ ਪਾਰਲੀਮੈਂਟ ਦੇ ਇਲੈਕਸ਼ਨ ਔਰ ਪ੍ਰੈਜ਼ੀਡੈਂਟ ਦੇ ਇਲੈਕਸ਼ਨ ਵੀ ਇਹਦੇ ਵਿੱਚ ਹੀ ਆ ਗਏ, ਤਾਂ ਸੈਕੰਡ ਸਟੇਟਮੈਂਟ ਵੀ ਸਹੀ ਹੋ ਗਈ। ਥਰਡ ਸਟੇਟਮੈਂਟ ਕੀ ਕਹਿੰਦੀ ਹੈ, ਦ ਚੀਫ ਇਲੈਕਸ਼ਨ ਕਮਿਸ਼ਨਰ ਹੈਜ਼ ਏ ਫਿਕਸਡ ਟੈਨਿਓਰ ਆਫ 6 ਈਅਰਸ। ਹੁਣ ਤੁਹਾਡੇ ਵਿੱਚੋਂ ਬਹੁਤ ਸਾਰੇ ਬੱਚਿਆਂ ਨੇ ਇਹ ਸਟੇਟਮੈਂਟ ਨੂੰ ਪੜ੍ਹ ਕੇ ਜਿਹੜਾ ਹੈ ਟਿਕ ਕਰਤਾ ਹੋਊਗਾ। ਹੁਣ ਇੱਥੇ ਥੋੜਾ ਜਿਹਾ ਟ੍ਰਿਕ ਪਲੇ ਕੀਤੀ ਹੈਗੀ ਹੈ, ਦ ਚੀਫ ਇਲੈਕਸ਼ਨ ਕਮਿਸ਼ਨਰ ਹੈਜ਼ ਏ ਫਿਕਸਡ ਟੈਨਿਓਰ। ਪਹਿਲੀ ਗੱਲ ਆਪਾਂ ਨੂੰ ਪਤਾ ਵੀ ਇਹਦਾ ਫਿਕਸਡ ਟੈਨਿਓਰ ਹੈਗਾ ਆਫ 6 ਈਅਰਸ, ਕੱਲੇ 6 ਸਾਲ ਦਾ ਹੀ ਹੈ। ਆਪਾਂ ਪੜ੍ਹਦੇ ਹੈਗੇ ਆ 6 ਈਅਰਸ ਔਰ 65 ਈਅਰਸ ਵਿਚ ਐਵਰ ਇਜ਼ ਅਰਲੀਅਰ। ਤਾਂ ਹੁਣ ਇੱਥੇ ਦੇਖੋ, ਅਗਰ ਕੋਈ ਬੰਦਾ 64 ਸਾਲ ਦੀ ਏਜ ਦੇ ਵਿੱਚ ਇਲੈਕਸ਼ਨ ਕਮਿਸ਼ਨਰ ਬਣਦਾ ਹੈ, ਚੀਫ ਇਲੈਕਸ਼ਨ ਕਮਿਸ਼ਨਰ ਬਣਦਾ, ਤਾਂ ਉਹ ਐ ਥੋੜੀ ਹੈ ਵੀ 6 ਸਾਲ ਤੱਕ ਕੰਮ ਕਰੂਗਾ, ਉਹ ਤਾਂ 65 ਦੀ ਏਜ ਦੇ ਵਿੱਚ ਰਿਟਾਇਰ ਹੋ ਜਾਏਗਾ। ਤਾਂ ਇਸ ਕਰਕੇ ਇਹ ਵਾਲਾ ਜਿਹੜਾ ਫਿਕਸਡ ਟੈਨਿਓਰ ਹੈਗਾ ਨੋ ਡਾਊਟ, ਬਟ ਇਹ ਜਿਹੜਾ ਦੇਤਾ ਵੀ ਇਹਦਾ ਪੱਕਾ ਹੀ 6 ਸਾਲ ਦਾ ਹੈਗਾ, ਤਾਂ ਪੱਕਾ 6 ਸਾਲ ਨਹੀਂ ਹੈਗਾ, 65 ਸਾਲ ਦੀ ਵੀ ਇੱਕ ਕੰਡੀਸ਼ਨ ਹੈਗੀ ਆ, ਜਿਸ ਕਰਕੇ ਆਪਣੀ ਥਰਡ ਸਟੇਟਮੈਂਟ ਹੈ ਜਿਹੜੀ ਇਹ ਗਲਤ ਹੋ ਜਾਏਗੀ। ਤਾਂ ਇਸ ਦਾ ਆਨਸਰ ਕੀ ਹੋਇਆ ਆਪਣਾ ਆਪਸ਼ਨ ਨੰਬਰ ਏ। ਬਾਕੀ ਇੱਥੋਂ ਤੁਸੀਂ ਚੈੱਕ ਕਰ ਲਿਓ ਵੀ ਜਿਹੜੇ ਇਲੈਕਸ਼ਨ ਕਮਿਸ਼ਨਰ ਆਫ ਇੰਡੀਆ 1989 ਦੇ ਵਿੱਚ ਇਹਨੂੰ ਹਨਾ ਆਪਾਂ ਨੇ ਮਲਟੀ ਮੈਂਬਰ ਬੋਡੀ ਬਣਾਇਆ ਸੀ, ਉਸ ਤੋਂ ਬਾਅਦ ਜਿਹੜਾ ਹੈ ਇਹਨੂੰ ਆਪਾਂ ਨੇ ਬਾਅਦ ਦੇ ਵਿੱਚ ਫੇਰ ਸਿੰਗਲ ਮੈਂਬਰ ਬਣਾਤਾ ਸੀ, ਬਾਅਦ ਦੇ ਵਿੱਚ ਫੇਰ ਜਿਹੜਾ ਹੈ 1992 ਤੋਂ ਬਾਅਦ ਇਹ ਮਲਟੀ ਮੈਂਬਰ ਬੋਡੀ ਦੇ ਤੌਰ ਤੇ ਹੀ ਚੱਲਦੀ ਆ ਰਹੀ ਹੈ। ਪਾਰਲੀਮੈਂਟ ਦੇ ਵਿੱਚ ਵੀ ਲੋਕ ਸਭਾ ਰਾਜ ਸਭਾ ਆ ਗਈ, ਆਪਣਾ ਪ੍ਰੈਜ਼ੀਡੈਂਟ ਦੇ ਇਲੈਕਸ਼ਨ, ਸਟੇਟ ਲੈਜਿਸਲੇਚਰ ਦੇ ਇਲੈਕਸ਼ਨ ਨੇ ਜਿਹੜੇ ਇਹ ਕੰਡਕਟ ਕਰਵਾਉਂਦੀ ਹੈਗੀ ਆਪਣੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ। ਠੀਕ ਹੈ, ਬਾਕੀ ਇਹਦਾ ਆਰਟੀਕਲ ਨੰਬਰ ਵੀ ਤੁਸੀਂ ਯਾਦ ਰੱਖਣਾ ਹੈ ਤਾਂ ਰੱਖ ਸਕਦੇ ਹੈਗੇ ਹੋ, ਆਰਟੀਕਲ 324। ਚਲੋ ਅੱਗੇ ਚੱਲਦੇ ਹਾਂ। ਕੰਸੀਡਰ ਦ ਫੋਲੋਇੰਗ ਸਟੇਟਮੈਂਟਸ ਰਿਗਾਰਡਿੰਗ ਯੂਪੀਐਸਸੀ। ਹੁਣ ਯੂਪੀਐਸਸੀ ਦੇ ਉੱਤੇ ਕੁਐਸਚਨ ਆਇਆ, ਯੂਪੀਐਸਸੀ ਇਜ਼ ਰਿਸਪੌਂਸਿਬਲ ਓਨਲੀ ਫॉर ਰਿਕਰੂਟਮੈਂਟ ਅੰਡਰ ਦਾ ਯੂਨੀਅਨ ਗਵਰਨਮੈਂਟ। ਹੁਣ ਪਹਿਲੀ ਗੱਲ ਦੇਖੋ, ਤੁਹਾਨੂੰ ਪਤਾ ਹੈ ਕਿ ਯੂਪੀਐਸਸੀ ਹੈ ਜਿਹੜਾ ਆਈਏਐਸ ਆਈਪੀਐਸ ਇਹਨਾਂ ਦੇ ਲਈ ਪੇਪਰ ਕੰਡਕਟ ਕਰਦੀ ਹੈ। ਹੁਣ ਇਹ ਜਿਹੜੇ ਬੰਦੇ ਨੇ ਰਿਕਰੂਟ ਤਾਂ ਯੂਪੀਐਸਸੀ ਨੇ ਕੀਤੇ ਨੇ, ਬਟ ਇਹ ਯੂਨੀਅਨ ਗਵਰਨਮੈਂਟ ਦੇ ਅੰਡਰ ਹੀ ਵਰਕ ਕਰਦੇ ਨੇ, ਇਹ ਤਾਂ ਸਟੇਟਸ ਦੇ ਵਿੱਚ ਵਰਕ ਕਰਦੇ ਨੇ, ਤਾਂ ਸਟੇਟ ਦੇ ਵਰਕ ਲਈ ਵੀ ਤਾਂ ਜਿਹੜਾ ਹੈ ਕਿਤੇ ਨਾ ਕਿਤੇ ਯੂਪੀਐਸਸੀ ਪੇਪਰ ਕੰਡਕਟ ਕਰ ਰਹੀ ਹੈ ਸਟੇਟ ਗਵਰਨਮੈਂਟ ਦੇ ਅੰਡਰ ਜਿਹੜੇ ਵਰਕ ਕਰ ਰਹੇ ਨੇ ਆਫੀਸਰਸ। ਤਾਂ ਪਹਿਲੀ ਸਟੇਟਮੈਂਟ ਹੀ ਰੋਂਗ ਹੋ ਗਈ ਆਪਣੀ, ਕਿਉਂਕਿ ਇਕੱਲੇ ਓਨਲੀ ਤਾਂ ਹੈ ਨਹੀਂਗਾ, ਯੂਨੀਅਨ ਗਵਰਨਮੈਂਟ ਦੇ ਅੰਡਰ ਨਹੀਂ ਹੁੰਦਾ, ਸਟੇਟ ਗਵਰਨਮੈਂਟ ਵੀ ਨਾਲ ਆਊਗੀ ਇਹਦੇ। ਸੈਕਿੰਡ ਚੱਲਦੇ ਹਾਂ, ਦ ਇੰਡੀਪੈਂਡੈਂਸ ਆਫ ਯੂਪੀਐਸਸੀ ਇਜ਼ ਸੇਫਗਾਰਡਡ ਥਰੂ ਫਿਕਸਡ ਟੈਨਿਓਰ ਐਂਡ ਰਿਮੂਵਲ ਪ੍ਰੋਸੈਸ ਰਿਕੁਆਇਰਿੰਗ ਸੁਪਰੀਮ ਕੋਰਟ ਇਨਕੁਆਇਰੀ। ਹੁਣ ਆਪਾਂ ਨੂੰ ਜਿਹੜਾ ਹੈ ਜਿਹੜੀਆਂ ਕਨਸਟੀਟਿਊਸ਼ਨਲ ਬਾਡੀਜ਼ ਨੇ ਨਾ, ਉਹਨਾਂ ਨੂੰ ਕੁਝ ਸੇਫਗਾਰਡ ਕੀਤੇ ਗਏ ਨੇਗੇ, ਤਾਂ ਕਿ ਉਹਨਾਂ ਦੀ ਜਿਹੜੀ ਇੰਡੀਪੈਂਡੈਂਸ ਹੈਗੀ ਹੈ ਜਾਂ ਜਿਹੜੀ ਉਹਨਾਂ ਦੀ ਕਹਿ ਲਓ ਕਿ ਵਰਕਿੰਗ ਕੰਡੀਸ਼ਨ ਹੈਗੀ ਹੈ, ਕੋਈ ਵੀ ਪੋਲੀਟੀਕਲ ਪਾਰਟੀ ਆਪਣੇ ਬੈਨੀਫਿਟ ਲਈ ਚੇਂਜ ਨਾ ਕਰ ਸਕੇ। ਸੋ ਸੈਕਿੰਡ ਸਟੇਟਮੈਂਟ ਹੈ ਜਿਹੜੀ ਸਹੀ ਆ ਜਾਂਦੀ ਹੈ, ਜਿਹਦੇ ਵਿੱਚ ਕੀ ਹੈ, ਅਗਰ ਆਪਾਂ ਨੇ ਯੂਪੀਐਸਸੀ ਦੇ ਕਿਸੇ ਮੈਂਬਰ ਨੂੰ ਰਿਮੂਵ ਕਰਨਾ ਹੈਗਾ ਤਾਂ ਉਸ ਦੇ ਲਈ ਸੁਪਰੀਮ ਕੋਰਟ ਦੀ ਇਨਕੁਆਇਰੀ ਦੀ ਜ਼ਰੂਰਤ ਆਪਾਂ ਨੂੰ ਪੈਂਦੀ ਹੀ ਹੈਗੀ ਹੈ। ਹਾਲਾਂਕਿ ਇਹਦਾ ਵੀ ਨੰਬਰ ਹੈ ਜਿਹੜਾ ਕਨਸਟੀਟਿਊਸ਼ਨ ਦੇ ਵਿੱਚ ਐਸ ਸੱਚ ਮੈਂਸ਼ਨ ਨਹੀਂ ਕੀਤਾ ਗਿਆ, ਫਿਕਸ ਨੰਬਰ ਨਹੀਂ ਦਿੱਤਾ ਗਿਆ ਹਨਾ, 9 ਤੋਂ 11 ਮੈਂਬਰਸ ਦਾ ਜਿਹੜਾ ਉਹਨਾਂ ਦੀ ਗਿਣਤੀ ਹੋ ਸਕਦੀ ਹੈਗੀ ਹੈ। UPSC reflects India's federal structure by coordinating with the state public service commissions। ਹਾਂ UPSC ਹੈ ਜਿਹੜੀ ਵੱਖਰੀ ਵੱਖਰੀ ਜਿਹੜੀਆਂ ਆਪਣੀਆਂ SPSCs ਆ ਜਾਂਦੇ ਨੇ, ਸਟੇਟ ਪਬਲਿਕ ਸਰਵਿਸ ਕਮਿਸ਼ਨ ਆ ਜਾਂਦੇ ਨੇ, ਉਹਨਾਂ ਦੇ ਨਾਲ ਕੋਆਰਡੀਨੇਟ ਕਰਕੇ ਹੀ ਚੱਲਦੀ ਹੈਗੀ ਹੈ। ਤਾਂ ਥਰਡ ਸਟੇਟਮੈਂਟ ਹੈ ਜਿਹੜੀ ਇਹ ਵੀ ਸਹੀ ਹੋਗੀ, ਕਿਉਂਕਿ ਇਹ ਜਿਹੜਾ ਹੈ ਉਹਨਾਂ ਨੂੰ ਗਾਈਡਲਾਈਨਸ ਪ੍ਰੋਵਾਈਡ ਕਰਦੀ ਹੈ। ਹਾਲਾਂਕਿ ਚਲੋ ਤੁਸੀਂ ਮੈਨੂੰ ਇਹ ਦੱਸਣਾ ਹੈਗਾ ਜਿਹੜੇ SPSCs ਨੇ ਇਹ ਆਪਣੇ ਕਿਹੜੇ ਗਵਰਨਮੈਂਟ ਆਫ ਇੰਡੀਆ ਐਕਟ ਦੇ ਅੰਡਰ ਬਣਾਏ ਗਏ ਨੇਗੇ, 1919 1935, ਦੋ ਆਪਸ਼ਨਸ ਹੀ ਦੇ ਰਿਹਾ ਹੈਗਾ। ਠੀਕ ਹੈ, ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸਿਓ 1919 ਵਾਲੇ ਐਕਟ 'ਚ ਬਣਾਏ ਗਏ ਸੀ ਜਾਂ 1935 'ਚ ਬਣਾਏ ਗਏ। ਸੋ 2 ਐਂਡ 3 ਇਹ ਸਹੀ ਹੋ ਗਏ, ਤਾਂ ਇਹਦਾ ਆਨਸਰ ਹੋ ਗਿਆ ਬੀ ਆਪਸ਼ਨ। ਅੱਗੇ ਚੱਲਦੇ ਹਾਂ। ਕੰਸੀਡਰ ਦ ਫੋਲੋਇੰਗ ਸਟੇਟਮੈਂਟਸ ਅਬਾਊਟ ਫਾਈਨੈਂਸ ਕਮਿਸ਼ਨ। ਮੈਂ ਫਾਈਨੈਂਸ ਕਮਿਸ਼ਨ ਦੇ ਉੱਤੇ ਤੁਹਾਨੂੰ ਲਾਸਟ ਲੈਕਚਰ ਦੇ ਵਿੱਚ ਵੀ ਜਿਹੜਾ ਹੈ ਕਿਹਾ ਸੀ, ਇਹਦੇ ਬਾਰੇ ਜਿਹੜਾ ਹੈ ਪਹਿਲੀ ਗੱਲ ਤਾਂ ਹੁਣ ਆਪਣਾ 16th ਫਾਈਨੈਂਸ ਕਮਿਸ਼ਨ ਕਨਸਟੀਟਿਊਟ ਕੀਤਾ ਗਿਆ। ਮੈਂ ਤੁਹਾਨੂੰ ਕੁਐਸਚਨ ਕੀਤਾ ਸੀ ਕਿ ਤੁਸੀਂ ਮੈਨੂੰ ਇਸ ਦੇ ਚੇਅਰਮੈਨ ਦਾ ਨਾਮ ਜ਼ਰੂਰ ਦੱਸਣਾ ਹੈਗਾ, ਤਾਂ ਹੁਣ ਚੇਅਰਮੈਨ ਦਾ ਨਾਮ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਦ ਫਾਈਨੈਂਸ ਕਮਿਸ਼ਨਸ ਰეკਮੈਂਡੇਸ਼ਨਸ ਆਰ ਬਾਈਂਡਿੰਗ ਔਨ ਦ ਗਵਰਨਮੈਂਟ। ਪਹਿਲੀ ਗੱਲ ਤਾਂ ਇਹ ਕਮਿਸ਼ਨ ਹੈ ਜਿਹੜਾ 5 ਸਾਲਾਂ ਬਾਅਦ ਆਪਾਂ ਕਨਸਟੀਟਿਊਟ ਕਰਦੇ ਹੈਗੇ ਆ, ਤੇ ਹੁਣ ਇਹਨੂੰ ਜਦੋਂ ਦੁਬਾਰਾ ਕਨਸਟੀਟਿਊਟ ਕੀਤਾ ਜਾਂਦਾ ਤੇ ਇੰਨੀ ਪਾਵਰ ਤਾਂ ਆਪਾਂ ਕਿਸੇ ਵੀ ਕਮਿਸ਼ਨ ਨੂੰ ਨਹੀਂ ਦਿੰਦੇ ਹੈਗੇ ਕਿ ਉਹ ਗਵਰਨਮੈਂਟ ਨੂੰ ਹੀ ਬਾਈਂਡਿੰਗ ਡਿਸੀਜਨ ਦੇਣ ਲੱਗ ਜੇ, ਤਾਂ ਪਹਿਲਾਂ ਹੀ ਗਲਤ ਹੋ ਗਿਆ। ਹੁਣ ਜਦੋਂ ਆਪਾਂ ਪਹਿਲੇ ਨੂੰ ਹੀ ਕੱਟ ਕੀਤਾ ਤਾਂ ਆਪਣੇ ਕੋਲੇ ਇਹ ਵੀ ਗਿਆ, ਇਹ ਵੀ ਗਿਆ, ਇਹ ਵੀ ਗਿਆ। ਹਾਲਾਂਕਿ ਆਪਸ਼ਨ ਤਾਂ ਇੱਕ ਹੀ ਬਚਦੀ ਹੈ ਜਿਹਦਾ ਆਪਣਾ ਸਿੱਧਾ ਪਤਾ ਲੱਗ ਰਿਹਾ ਵੀ ਆਨਸਰ ਆਪਣਾ ਕੀ ਹੋਊਗਾ, ਇਹ ਆਪਸ਼ਨ। ਇਟ ਰეკਮੈਂਡਸ ਮੈਜਰ ਟੂ ਆਗਮੈਂਟ ਰਿਸੋਰਸਿਸ ਆਫ ਪੰਚਾਇਤ ਐਂਡ ਮਿਊਨਿਸਪੈਲਿਟੀਜ਼। ਹੁਣ ਇਹ ਐ ਨਹੀਂ ਕਹਿ ਰਹੀ ਹੈਗੀ ਵੀ ਆਪਾਂ ਨੇ ਪੰਚਾਇਤਾਂ ਤੇ ਮਿਊਨਿਸਪੈਲਿਟੀਜ਼ ਨੂੰ ਜਿਹੜਾ ਹੈ
ਕੋਈ ਪਾਵਰ ਅਲੱਗ ਤੋਂ ਦੇਣੀ ਹੈ। ਜਿਹੜੇ ਉਹਨਾਂ ਦੇ ਕੋਲੇ ਆਲਰੇਡੀ ਰਿਸੋਰਸ ਅਵੇਲੇਬਲ ਨੇ ਉਹਨਾਂ ਨੂੰ ਆਪਾਂ ਕਿੱਦਾਂ ਇਫੈਕਟਿਵਲੀ ਯੂਜ਼ ਕਰ ਸਕਦੇ ਹੈਗੇ ਆ, ਉਸ ਦੇ ਰਿਗਾਰਡਿੰਗ ਵੀ ਇਹ ਰეკਮੈਂਡ ਕਰਦਾ ਹੈਗਾ। ਫਰਸਟ ਫਾਈਨੈਂਸ ਕਮਿਸ਼ਨ ਵਾਸ ਚੇਅਰਡ ਬਾय ਕੇ.ਸੀ. ਨਿਊਗੀ। ਤਾਂ ਹੁਣ ਇਦਾਂ ਦੇ ਜਿਹੜੇ ਫੈਕਚੁਅਲ ਕੁਐਸਚਨ ਨੇ ਨਾ ਜਿਹਦੇ ਵਿੱਚ ਇਦਾਂ ਦਾ ਪੁੱਛ ਲੈਂਦੇ ਨੇ ਕਿ ਵੀ ਆਪਣੇ ਫਰਸਟ ਚੇਅਰਮੈਨ ਕਿਹੜੇ ਸੀਗੇ ਜਾਂ ਫਿਰ 15th ਦੇ ਕਿਹੜੇ ਸੀ, 14th ਦੇ ਕਿਹੜੇ ਸੀਗੇ, ਤਾਂ ਇਦਾਂ ਦੀ ਥੋੜੀ ਜਿਹੀ ਫੈਕਚੁਅਲ ਇਨਫੋਰਮੇਸ਼ਨ ਵੀ ਹੈ ਜਿਹੜੀ ਤੁਹਾਨੂੰ ਯਾਦ ਰੱਖਣੀ ਪਏਗੀ। ਤਾਂ ਸੈਕੰਡ ਐਂਡ ਥਰਡ ਤਾਂ ਸਹੀ ਹੋਣਗੇ ਕਿਉਂਕਿ ਆਪਾਂ ਪਹਿਲਾਂ ਹੀ ਦੇਖ ਲਿਆ ਕਿ ਪਹਿਲੀ ਸਟੇਟਮੈਂਟ ਆਪਣੀ ਰੋਂਗ ਹੋ ਗਈ। ਤਾਂ ਆਂਸਰ ਵੁੱਡ ਬੀ 2 ਐਂਡ 3। ਚਲੋ ਅੱਗੇ ਆ ਗਏ 5th ਕੁਐਸਚਨ। ਹੁਣ ਐਜ਼ਰਸ਼ਨ ਐਂਡ ਰੀਜ਼ਨਿੰਗ ਵਾਲੇ ਕੁਐਸਚਨ ਨਾ ਅੱਜਕੱਲ ਕਾਫੀ ਦੇਖਣ ਨੂੰ ਮਿਲ ਰਹੇ ਨੇ, ਇਹ ਥੋੜੇ ਜਿਹੇ ਜ਼ਿਆਦਾ ਧਿਆਨ ਨਾਲ ਕਰਿਓ। ਦ ਫਾਈਨੈਂਸ ਕਮਿਸ਼ਨ ਇਜ਼ ਕਾਲਡ ਦ ਬੈਲੈਂਸਿੰਗ ਵੀਲ ਆਫ ਫਿਸਕਲ ਫੈਡਰਲਿਜ਼ਮ ਇਨ ਇੰਡੀਆ। ਪਹਿਲੀ ਗੱਲ, ਹੁਣ ਇੱਥੇ ਬੈਲੈਂਸਿੰਗ ਵੀਲ ਦਾ ਕੀ ਮਤਲਬ ਹੈ, ਆਪਾਂ ਲਾਸਟ ਲੈਕਚਰ 'ਚ ਵੀ ਪੜ੍ਹਿਆ ਵੀ ਇੱਕ ਤਾਂ ਹੁੰਦੀ ਹੈ ਆਪਣੀ ਵਰਟੀਕਲ ਡਿਸਟਰੀਬਿਊਸ਼ਨ ਹੁੰਦੀ ਹੈ ਟੈਕਸਿਸ ਦੀ। ਵਰਟੀਕਲ ਡਿਸਟਰੀਬਿਊਸ਼ਨ ਦੇ ਵਿੱਚ ਕੀ ਹੁੰਦਾ ਹੈਗਾ, ਸੈਂਟਰ ਤੋਂ ਲੈ ਕੇ ਸਟੇਟਸ ਦੇ ਵਿੱਚ ਪੈਸਾ ਡਿਸਟਰੀਬਿਊਟ ਹੁੰਦਾ ਹੈ। ਇੱਕ ਹੁੰਦੀ ਹੈਗੀ ਆ ਹੌਰੀਜ਼ੌਂਟਲ ਡਿਸਟਰੀਬਿਊਸ਼ਨ। ਹੌਰੀਜ਼ੌਂਟਲ ਡਿਸਟਰੀਬਿਊਸ਼ਨ ਦੇ ਵਿੱਚ ਕੀ ਹੁੰਦਾ, ਸਟੇਟਸ ਟੂ ਸਟੇਟ ਜਿਹੜੀ ਫੰਡਿੰਗ ਹੈਗੀ ਹੈ ਉਹ ਵੇਰੀ ਕਰਦੀ ਹੈਗੀ ਹੈ। ਹੁਣ ਬੈਲੈਂਸਿੰਗ ਵੀਲ ਦਾ ਮਤਲਬ ਕੀ ਹੋ ਗਿਆ ਵੀ ਜਿਹੜੀਆਂ ਸਟੇਟਸ ਆਪਣੀਆਂ ਪੂਅਰਰ ਨੇ ਜਾਂ ਗਰੀਬ ਸਟੇਟਸ ਨੇ, ਬੈਕਵਰਡ ਸਟੇਟਸ ਨੇਗੀਆਂ, ਉਹਨਾਂ ਨੂੰ ਆਪਾਂ ਅੱਗੇ ਲੈ ਕੇ ਆਉਣ ਲਈ ਫੰਡ ਜ਼ਿਆਦਾ ਪ੍ਰੋਵਾਈਡ ਕਰਦੇ ਹੈਗੇ ਆ। ਇੱਦਾਂ ਨਹੀਂ ਹੈਗਾ ਵੀ ਆਪਾਂ ਜਿਹੜੀਆਂ ਕਹਿ ਲਓ ਕਿ ਡਿਵੈਲਪ ਹੋ ਰਹੀਆਂ ਨੇ ਸਟੇਟਸ ਜਾਂ ਅੱਛੀ ਸਪੀਡ ਤੇ ਡਿਵੈਲਪ ਹੋ ਰਹੀਆਂ ਨੇ ਉਹਨਾਂ ਨੂੰ ਹੀ ਆਪਾਂ ਜ਼ਿਆਦਾ ਪੈਸਾ ਪ੍ਰੋਵਾਈਡ ਕਰਦੇ ਹਾਂ। ਤਾਂ ਕਿਤੇ ਨਾ ਕਿਤੇ ਇਹ ਜਿਹੜਾ ਆਪਾਂ ਕੋਆਪਰੇਟਿਵ ਫੈਡਰਲਿਜ਼ਮ ਦੀ ਗੱਲ ਕਰ ਲੈਂਦੇ ਹਾਂ ਉਹਦੇ ਵਿੱਚ ਵੀ ਇਹ ਇੱਕ ਕਹਿ ਲਓ ਕਿ ਮੇਜਰ ਪ੍ਰੋਬਲਮ ਦਾ ਕੰਮ ਕਰਦਾ ਹੈ, ਕਿਉਂਕਿ ਸਾਊਥ ਦੇ ਵਿੱਚ ਜਿਹੜੀਆਂ ਸਟੇਟਸ ਨੇ ਜਾਂ ਜਿੱਥੇ ਵੀ ਸਟੇਟਸ ਦੇ ਵਿੱਚ ਇੰਡਸਟਰੀਜ਼ ਜ਼ਿਆਦਾ ਅੱਛੀ ਡਿਵੈਲਪਡ ਹੈ ਉੱਥੋਂ ਦੀ ਸਰਕਾਰ ਟੈਕਸ ਇਕੱਠਾ ਕਰਦੀ ਹੈ। ਬਟ ਆਪਾਂ ਪੜ੍ਹਦੇ ਹੈਗੇ ਹਾਂ ਵੀ ਟੈਕਸ ਹੈ ਜਿਹੜਾ ਸਟੇਟਸ ਦੇ ਵਿੱਚ ਡਿਵਾਈਡ ਹੋਣਾ ਚਾਹੀਦਾ, ਤਾਂ ਉਹ ਜਿਹੜਾ ਟੈਕਸ ਹੈ ਉਹਦਾ ਜ਼ਿਆਦਾ ਪ੍ਰਪੋਰਸ਼ਨ ਹੈ ਜਿਹੜਾ ਪੂਅਰ ਸਟੇਟਸ ਨੂੰ ਜਾਂਦਾ ਹੈ। ਤਾਂ ਕਰਕੇ ਰਿਚ ਸਟੇਟਸ ਕਹਿ ਦਿੰਦੀਆਂ ਨੇ ਵੀ ਪੈਸਾ ਸਾਡੇ ਵੱਲੋਂ ਇਕੱਠਾ ਕੀਤਾ ਤਾਂ ਤੁਸੀਂ ਸਾਨੂੰ ਹੀ ਨਹੀਂ ਦੇ ਰਹੇ ਹੈਗੇ। ਤਾਂ ਇੱਦਾਂ ਦੀਆਂ ਵੀ ਕੁਝ ਆਪਾਂ ਨੂੰ ਸਿਚੁਏਸ਼ਨਸ ਜਾਂ ਕਹਿ ਲਓ ਕਿ ਕੰਡੀਸ਼ਨਸ ਦੇਖਣ ਨੂੰ ਮਿਲ ਹੀ ਜਾਂਦੀਆਂ ਨੇਗੀਆਂ। ਹਾਲਾਂਕਿ ਪਹਿਲੀ ਸਟੇਟਮੈਂਟ ਜਿਹੜੀ ਐਜ਼ਰਸ਼ਨ ਹੈ ਇਹ ਸਹੀ ਹੈਗੀ ਹੈ। ਇਟ ਇਨਸ਼ੋਰਸ ਇਕੁਇਟੇਬਲ ਸ਼ੇਅਰਿੰਗ ਆਫ ਫਾਈਨੈਂਸ਼ੀਅਲ ਰਿਸੋਰਸਿਸ ਬਿਟਵੀਨ ਦ ਸੈਂਟਰ ਐਂਡ ਦ ਸਟੇਟਸ। ਤਾਂ ਉਹੀ ਚੀਜ਼ ਆਪਾਂ ਕਹਿ ਰਹੇ ਹੈਗੇ ਆ ਵੀ ਇਹ ਇਕੁਅਲੀ ਨਹੀਂ ਕਹਿ ਰਿਹਾ, ਇਕੁਇਟੇਬਲ ਬੇਸਿਕਲੀ ਜਿਹਨੂੰ ਜਿੰਨੀ ਲੋੜ ਹੈਗੀ ਹੈ ਉਸ ਦੇ ਅਕੋਰਡਿੰਗ ਜਿਹੜਾ ਹੈ ਫਾਈਨੈਂਸ਼ੀਅਲ ਰਿਸੋਰਸਿਸ ਦੀ ਡਿਸਟਰੀਬਿਊਸ਼ਨ ਦੀ ਗੱਲ ਕਰ ਰਿਹਾ ਹੈਗਾ। ਤਾਂ ਐਜ਼ਰਸ਼ਨ ਹੈ ਜਿਹੜਾ ਇਹੀ ਇਹਨੂੰ ਹੀ ਅੱਗੇ ਡਿਫਾਈਨ ਕਰ ਰਿਹਾ ਹੈਗਾ ਰੀਜ਼ਨ। ਤਾਂ ਦੋਨਾਂ ਦਾ ਆਨਸਰ ਹੋ ਜਾਏਗਾ ਬੇਸਿਕਲੀ ਦੋਨੋਂ ਸਹੀ ਨੇਗੇ ਤੇ ਆਰ ਹੈ ਜਿਹੜਾ ਇਹਨੂੰ ਕਰੈਕਟਲੀ ਐਕਸਪਲੇਨ ਵੀ ਕਰ ਰਿਹਾ ਹੈਗਾ। ਅੱਗੇ ਆਏ ਹੁਣ ਪੇਅਰ ਟਾਈਪ ਕੁਐਸਚਨ ਆਇਆ। ਇਹਦੇ ਵਿੱਚ ਪਹਿਲਾ ਕੀ ਹੈ, ਜੀਐਸਟੀ ਕਾਉਂਸਲ ਦੇ ਬਾਰੇ ਗੱਲ ਕੀਤੀ ਗਈ ਹੈ। ਯੂਨੀਅਨ ਰੈਵਨਿਊ ਸੈਕਟਰੀ, ਯੂਨੀਅਨ ਰੈਵਨਿਊ ਸੈਕਟਰੀ ਹੈ ਜਿਹੜਾ ਉਹ ਐਕਸ ਓਫੀਸ਼ੀਅਲ ਸੈਕਟਰੀ ਹੁੰਦਾ ਹੈਗਾ ਆਪਣਾ ਕਾਉਂਸਲ ਦਾ। ਤਾਂ ਇਹ ਸਟੇਟਮੈਂਟ ਹੈ ਜਿਹੜੀ ਇਹ ਸਹੀ ਹੋਗੀ। ਦੂਸਰਾ ਹੈ ਪ੍ਰੈਜ਼ੀਡੈਂਟ ਆਫ ਇੰਡੀਆ ਚੇਅਰਪਰਸਨ ਆਫ ਕਾਉਂਸਲ, ਪ੍ਰੈਜ਼ੀਡੈਂਟ ਨਹੀਂ ਹੁੰਦਾ ਫਾਈਨੈਂਸ ਮਿਨਿਸਟਰ ਹੁੰਦਾ। ਤਾਂ ਸੈਕੰਡ ਪੇਅਰ ਆਪਣਾ ਗਲਤ ਹੋ ਗਿਆ। ਅੱਗੇ ਆਏ 279A of Constitution empowers the President to constitute the Council। ਥਰਡ ਸਟੇਟਮੈਂਟ ਹੈ ਜਿਹੜੀ ਇਹ ਵੀ ਸਹੀ ਹੋਗੀ। ਇਹਦੇ ਵਿੱਚ ਹੀ ਜਿਹੜਾ ਹੈ ਇਹਨੂੰ ਐਡ ਕੀਤਾ ਗਿਆ ਸੀਗਾ, ਕਿਹੜੀ ਅਮੈਂਡਮੈਂਟ ਨਾਲ ਕੀਤਾ, 101st ਅਮੈਂਡਮੈਂਟ ਨਾਲ ਕੀਤਾ ਹੈਗਾ। ਠੀਕ ਹੈ। ਜੀਐਸਟੀ ਕਾਉਂਸਲ ਸੈਕਟਰੀਏਟ ਲੋਕੇਟਡ ਇਨ ਮੁੰਬਈ, ਮੁੰਬਈ ਦੇ ਵਿੱਚ ਨਹੀਂ ਹੈਗਾ ਇਹ, ਦਿੱਲੀ ਦੇ ਵਿੱਚ ਹੈਗਾ। ਠੀਕ ਹੈ। ਸੋ ਸੈਕਿੰਡ ਐਂਡ ਜਿਹੜਾ ਫੋਰਥ ਪੇਅਰ ਹੈਗਾ ਇਹ ਆਪਣਾ ਰੋਂਗ ਹੋ ਗਏ। ਦੋ ਪੇਅਰ ਸਹੀ ਨੇਗੇ ਫਸਟ ਐਂਡ ਥਰਡ, ਤਾਂ ਇਹਦਾ ਆਂਸਰ ਹੋ ਜਾਏਗਾ ਓਨਲੀ 2। ਅੱਗੇ ਆ ਗਏ which of the following is are extra constitutional devices for securing cooperation and coordination between the states in India। ਹੁਣ ਇਹਨਾਂ ਦੇ ਵਿੱਚੋਂ ਐਕਸਟਰਾ ਕਨਸਟੀਟਿਊਸ਼ਨਲ ਡਿਵਾਈਸਿਸ ਪੁੱਛੇ ਨੇਗੇ। ਠੀਕ ਹੈ। ਹੁਣ ਇਹਦੇ ਵਿੱਚ ਪਹਿਲਾਂ ਤਾਂ ਦੇਖੋ ਆਪਾਂ ਨੂੰ ਹੁਣ ਇੰਨਾ ਤਾਂ ਪਤਾ ਹੈਗਾ ਵੀ ਨੈਸ਼ਨਲ ਡਿਵੈਲਪਮੈਂਟ ਕਾਉਂਸਿਲ ਹੈ ਜਿਹੜੀ, ਨੈਸ਼ਨਲ ਡਿਵੈਲਪਮੈਂਟ ਕਾਉਂਸਿਲ ਹੈ ਬੇਸਿਕਲੀ ਇਹ ਆਪਣੀ ਆਫਟਰ ਇੰਡੀਪੈਂਡੈਂਸ ਬਣਾਈ ਜਾਂਦੀ ਹੈ ਜਦੋਂ ਆਪਣਾ ਪਲੈਨਿੰਗ ਕਮਿਸ਼ਨ ਵਰਕ ਕਰਦਾ ਹੁੰਦਾ ਤੇ ਇਹਦੇ ਲਈ ਕੋਈ ਬੋਡੀ ਨਹੀਂ ਬਣਾਈ ਸੀ, ਐਕਸਟਰਾ ਕਨਸਟੀਟਿਊਸ਼ਨਲ ਡਿਵਾਈਸ ਆ ਜਾਂਦਾ, ਪਹਿਲਾ ਸਹੀ ਹੋ ਗਿਆ। ਦੂਸਰਾ ਆ ਗਿਆ ਗਵਰਨਰਸ ਕਾਨਫਰੰਸ, ਇਹ ਵੀ ਇੱਕ ਇਨਫੋਰਮਲ ਡਿਵਾਈਸ ਆ ਜਾਂਦਾ ਜਿਹਦੇ ਵਿੱਚ ਮਤਲਬ ਆਪਾਂ ਸਟੇਟਸ ਟੂ ਸਟੇਟ ਜਿਹੜੇ ਗਵਰਨਰ ਨੇ ਉਹਨਾਂ ਦੀ ਇਨਫੋਰਮਲ ਕਾਨਫਰੰਸ ਰੱਖਦੇ ਹੈਗੇ ਆ ਤਾਂ ਕਿ ਆਪਾਂ ਨੂੰ ਸਟੇਟਸ ਦੇ ਵਿੱਚ ਚੱਲ ਕੀ ਰਿਹਾ ਉਹਦੇ ਬਾਰੇ ਪਤਾ ਚੱਲਦਾ ਰਹੇ। ਤਾਂ ਸੈਕੰਡ ਸਟੇਟਮੈਂਟ ਵੀ ਸਹੀ ਹੋ ਗਈ। ਥਰਡ ਆਇਆ ਜ਼ੋਨਲ ਕਾਉਂਸਿਲ, ਜ਼ੋਨਲ ਕਾਉਂਸਿਲ ਆਪਾਂ ਨੇ ਅਲੱਗ-ਅਲੱਗ ਜ਼ੋਨਸ ਬਣਾਏ ਹੋਏ ਨੇ, ਇਹ ਵੀ ਜਿਹੜਾ ਹੈ ਸਹੀ ਹੋ ਗਿਆ। ਇੰਟਰ ਸਟੇਟ ਕਾਉਂਸਿਲ ਆਪਾਂ ਪੜ੍ਹ ਕੇ ਆਰਟੀਕਲ 263 ਦੇ ਅੰਡਰ ਆ ਜਾਂਦੀ ਹੈਗੀ ਹੈ ਤੇ ਇਹ ਤਾਂ ਕਨਸਟੀਟਿਊਸ਼ਨਲ ਹੋ ਗਈ, ਤਾਂ ਇਹ ਵਾਲੀ ਗਲਤ ਹੋ ਗਈ। ਜਿਸ ਤੋਂ ਬਾਅਦ ਆਪਣਾ ਆਂਸਰ ਕੀ ਹੋ ਜਾਏਗਾ ਆਪਸ਼ਨ ਨੰਬਰ ਬੀ 7th ਦਾ 1 2 ਐਂਡ 3 ਓਨਲੀ। ਠੀਕ ਹੈ। ਦਿੱਤਾ ਵੀ ਹੈ ਆਰਟੀਕਲ 263 ਦੇ ਅੰਦਰ ਜਿਹੜਾ ਹੈ ਇੰਟਰ ਸਟੇਟ ਕਾਉਂਸਿਲ ਇਸਟੈਬਲਿਸ਼ ਕੀਤੀ ਜਾਂਦੀ ਹੈ। ਅੱਗੇ ਆਉਂਦੇ ਹਾਂ ਵਿਦ ਰੈਫਰੈਂਸ ਟੂ ਡੀਲਿਮਿਟੇਸ਼ਨ ਕਮਿਸ਼ਨ। ਹੁਣ
ਡੀਲਿਮਿਟੇਸ਼ਨ ਕਮਿਸ਼ਨ ਨਾ ਇਹ ਜਲਦੀ ਹੀ ਤੁਹਾਨੂੰ ਦੇਖਣ ਨੂੰ ਮਿਲੂਗਾ, ਕਿਉਂਕਿ ਇਹ ਬਣੂਗਾ ਵੀ ਤੇ ਨਵੀਂ ਜਿਹੜਾ ਹੈ ਨੰਬਰ ਤੁਹਾਨੂੰ ਲੋਕ ਸਭਾ ਰਾਜ ਸਭਾ ਦਾ ਦੇਖਣ ਨੂੰ ਮਿਲੇਗਾ, ਪਲੱਸ ਸਟੇਟਸ ਦਾ ਵੀ ਤੁਹਾਨੂੰ ਨੰਬਰ ਦੇ ਵਿੱਚ ਵੇਰੀਏਸ਼ਨ ਦੇਖਣ ਨੂੰ ਮਿਲ ਸਕਦੀ ਹੈਗੀ ਹੈ। ਇਟ ਕਨਸਟੀਟਿਊਟਿਡ ਆਫਟਰ ਐਵਰੀ ਸੈਂਸਸ। ਪਹਿਲੀ ਗੱਲ ਤਾਂ ਇਹੀ ਗਲਤ ਹੋ ਗਿਆ, ਕਿਉਂਕਿ ਇਹ ਹਰੇਕ ਸੈਂਸਸ ਦੇ ਬਾਅਦ ਨਹੀਂ ਕੰਡਕਟ ਕੀਤਾ ਜਾਂਦਾ, ਹਲੇ ਤੱਕ ਇਹ 4 ਵਾਰ ਹੀ ਕੰਡਕਟ ਕੀਤਾ ਗਿਆ ਹੈਗਾ। ਤਾਂ ਕਰਕੇ ਪਹਿਲੀ ਸਟੇਟਮੈਂਟ ਹੈ ਜਿਹੜੀ ਆਪਣੀ ਇਹ ਰੋਂਗ ਹੋ ਗਈ, ਕਿਉਂਕਿ ਇਹ ਬੇਸਿਕਲੀ ਕੀ ਕਰਦਾ ਹੈ, ਕਨਸਟੀਟੂਐਂਸੀਜ਼ ਦੀ ਬਾਉਂਡਰੀਜ਼ ਨੂੰ ਡਿਕਲੇਅਰ ਕਰਨ ਦਾ ਜਾਂ ਉਹਨਾਂ ਨੂੰ ਐਡਜਸਟ ਕਰਦਾ ਹੈਗਾ ਪੋਪੂਲੇਸ਼ਨ ਦੇ ਬੇਸਿਸ ਤੇ। ਠੀਕ ਹੈ, ਹੁਣ ਆਪਾਂ ਜਿਵੇਂ ਮੰਨ ਲਓ ਪੰਜਾਬ 'ਚ ਕਹਿ ਦਿੰਦੇ ਹੈਗੇ ਵੀ 13 ਜਿਹੜੀਆਂ ਨੇ ਲੋਕ ਸਭਾ ਦੀਆਂ ਸੀਟਾਂ ਆ ਜਾਂਦੀਆਂ ਨੇਗੀਆਂ, ਤਾਂ ਹੁਣ ਪੰਜਾਬ ਦੀ ਆਬਾਦੀ ਹੈ ਜਿਹੜੀ ਉਹਨੂੰ ਇਕੁਅਲ ਪ੍ਰਪੋਰਸ਼ਨ ਦੇ ਵਿੱਚ ਵੰਡਿਆ ਜਾਵੇ। ਤਾਂ ਕਰਕੇ ਜਿਹੜਾ ਹੈ ਇਹ ਡੀਲਿਮਿਟੇਸ਼ਨ ਕਮਿਸ਼ਨ ਬਾਉਂਡਰੀ ਸੈੱਟ ਕਰਦਾ ਵੀ ਇੰਨੇ ਏਰੀਏ ਦੀ ਆਬਾਦੀ ਹੈ ਜਿਹੜੀ ਪਰਟੀਕੂਲਰ ਸਟੇਟ ਦੇ ਅੰਡਰ ਆਊਗੀ, ਇੰਨੇ ਏਰੀਏ ਦੀ ਆਬਾਦੀ ਇਹ ਸਟੇਟ ਇਹ ਸੀਟ ਦੇ ਅੰਡਰ ਆਊਗੀ। ਤਾਂ ਇਦਾਂ ਕਰਕੇ ਜਿਹੜਾ ਹੈ ਇਹ ਇਕੁਅਲ ਪ੍ਰਪੋਰਸ਼ਨ ਦੇ ਵਿੱਚ ਜਿਹੜਾ ਹੈ ਕਨਸਟੀਟੂਐਂਸੀਜ਼ ਨੂੰ ਡਿਵਾਈਡ ਕਰਨ ਦਾ ਕੰਮ ਕਰਦਾ ਹੈਗਾ। ਤਾਂ ਪਹਿਲੀ ਸਟੇਟਮੈਂਟ ਆਪਣੀ ਰੋਂਗ ਹੋ ਗਈ, ਪਹਿਲੀ ਨੂੰ ਹੀ ਜੇ ਆਪਾਂ ਕੱਟ ਕੀਤਾ ਪਹਿਲਾ ਵੀ ਗਿਆ, ਸੈਕਿੰਡ ਵੀ ਗਿਆ ਔਰ ਡੀ ਆਪਸ਼ਨ ਵੀ ਚਲਾ ਗਿਆ। ਤਾਂ ਆਨਸਰ ਆਪਣਾ ਕੀ ਬਚਦਾ 3 ਐਂਡ 4। ਹਾਲਾਂਕਿ ਆਪਾਂ ਫਿਰ ਵੀ ਇੱਕ ਵਾਰ ਇਹਨੂੰ ਪੜ੍ਹ ਲੈਣੇ ਹੈਗੇ। its recommendations are binding and take effect immediately upon publication in the official gazette। ਹੁਣ ਇੱਕ ਚੀਜ਼ ਦੇਖੋ, ਇਹਦੇ ਰეკਮੈਂਡੇਸ਼ਨ ਨੇ ਜਿਹੜੇ ਬਾਈਂਡਿੰਗ ਹੁੰਦੇ ਨੇ, ਬਟ ਇਹ ਇਮੀਡੀਏਟਲੀ ਇਫੈਕਟ ਦੇ ਵਿੱਚ ਨਹੀਂ ਆਉਂਦੇ ਹੈਗੇ। ਤਾਂ ਕਰਕੇ ਜਿਹੜਾ ਹੈ ਆਪਣਾ ਸੈਕਿੰਡ ਵਾਲਾ ਵੀ ਗਲਤ ਹੋ ਜਾਏਗਾ। ਥਰਡ ਆਇਆ ਇਟਸ ਆਰਡਰਸ ਕੈਨ ਬੀ ਚੈਲੰਜਡ ਇਨ ਦਾ ਕੋਰਟ। ਹੁਣ ਨਾ ਬਹੁਤ ਬੱਚਿਆਂ ਨੂੰ ਇੱਥੇ ਕਨਫਿਊਜ਼ਨ ਹੋਊਗੀ ਵੀ ਇਹਦੇ ਆਰਡਰ ਚੈਲੰਜ ਹੁੰਦੇ ਨੇ, ਨਹੀਂ ਹੁੰਦੇ। ਡੀਲਿਮਿਟੇਸ਼ਨ ਜਿਹੜਾ ਆਪਣੇ ਕਹਿ ਲਓ ਕਿ ਰეკਮੈਂਡੇਸ਼ਨ ਦਿੰਦਾ ਜਾਂ ਇਹਦੇ ਜਿਹੜੇ ਬੇਸਿਕਲੀ ਡਿਸੀਜਨ ਹੁੰਦੇ ਨੇਗੇ ਜਾਂ ਇਹਦੀ ਕੋਈ ਵੀ ਇਹਦਾ ਫੈਸਲਾ ਹੁੰਦਾ ਉਹਨੂੰ ਆਪਾਂ ਨਹੀਂ ਚੈੱਕ ਕਰਦੇ, ਬਟ ਜਿਹੜੇ ਆਰਡਰ ਪਾਸ ਕਰਦਾ ਹੈਗਾ ਉਹਨਾਂ ਨੂੰ ਚੈਲੰਜ ਕੀਤਾ ਜਾਂਦਾ, ਜੁਡੀਸ਼ਰੀ ਉਹਨਾਂ ਨੂੰ ਰਿਵਿਊ ਕਰੇਗੀ। ਤਾਂ ਥਰਡ ਸਹੀ ਹੈਗਾ। ਲੋਕ ਸਭਾ ਤੇ ਅਸੈਂਬਲੀ ਵਾਲੇ ਇਹਦੇ ਆਰਡਰ ਨੂੰ ਜਿਹੜੇ ਮੋਡੀਫਾਈ ਨਹੀਂ ਕਰ ਸਕਦੇ ਤਾਂ ਨਹੀਂ ਕਰ ਸਕਦੇ ਹੈਗੇ। ਤਾਂ ਇਹੀ ਆਨਸਰ ਇਹਦਾ ਬਣਦਾ ਹੈਗਾ 3 ਐਂਡ 4 ਇਹਦਾ ਸਹੀ ਆਨਸਰ ਹੋਏਗਾ। ਠੀਕ ਹੈ, ਬਾਕੀ ਇਹ ਦਿੱਤਾ ਵੀ ਹੋਇਆ ਹੈਗਾ। ਇਹਦਾ ਜਿਹੜਾ ਹੈ ਟਾਈਮ ਟੂ ਟਾਈਮ ਲਾਸਟ ਜਿਹੜਾ ਬਣਿਆ ਸੀ ਇਹ 1952, 63, 73 ਤੇ 2001। ਠੀਕ ਹੈ, ਤੇ ਇਹ 4 ਵਾਰ ਜਿਹੜਾ ਹੈ ਇਹ ਸਾਲਾਂ ਦੇ ਵਿੱਚ ਹੀ ਬਣਾਇਆ ਗਿਆ ਹੈਗਾ ਇਹ ਚੀਜ਼। ਨੈਕਸਟ ਆਨੇ ਆ consider the following, the CAG ensures transparency in the financial administration of the country। ਹੁਣ ਜਿਹੜਾ CAG ਹੈਗਾ ਇਹ ਬੇਸਿਕਲੀ ਸਰਕਾਰ ਦਾ ਜਿਹੜਾ ਖਰਚਾ ਹੋ ਜਾਂਦਾ ਉਹਨੂੰ ਆਡਿਟ ਕਰਦਾ ਹੈਗਾ, ਤੇ ਉਹਦੇ ਨਾਲ ਜਿਹੜਾ ਇੱਕ ਟਰਾਂਸਪੇਰੈਂਸੀ ਆਉਂਦੀ ਹੈ ਕਿ ਪੈਸਾ ਜਿਸ ਪਰਪਸ ਲਈ ਆਪਾਂ ਨੇ ਐਲੋਕੇਟ ਕੀਤਾ ਸੀ ਉਹ ਪਰਪਸ ਫੁੱਲਫਿਲ ਹੋ ਵੀ ਰਿਹਾ ਨਹੀਂ ਹੋ ਰਿਹਾ, ਜਾਂ ਕਿਤੇ ਪੈਸੇ ਨੂੰ ਖਾਇਆ ਜਾ ਰਿਹਾ ਹੈਗਾ, ਘੁਟਾਲਾ ਕੀਤਾ ਜਾ ਰਿਹਾ ਹੈਗਾ। ਤਾਂ ਅਜ਼ਰਸ਼ਨ ਤਾਂ ਸਹੀ ਕਹਿ ਰਹੀ ਹੈਗੀ ਆ। ਦ ਕੈਗ ਆਡਿਟ ਆਲ ਰਿਸਿਪਟਸ ਐਂਡ ਐਕਸਪੈਂਡੀਚਰ ਆਫ ਯੂਨੀਅਨ ਐਂਡ ਸਟੇਟ ਗਵਰਨਮੈਂਟਸ। ਤਾਂ ਸੈਕਿੰਡ ਸਟੇਟਮੈਂਟ ਹੈ ਜਿਹੜੀ ਇਹ ਵੀ ਸਹੀ ਹੈਗੀ ਆ। ਹੁਣ ਟਰਾਂਸਪੇਰੈਂਸੀ ਆਊਗੀ ਕਿੱਦਾਂ, ਜੇ ਉਹ ਆਡਿਟ ਕਰੂਗਾ ਤੇ ਇਹਦਾ ਆਰਟੀਕਲ ਨੰਬਰ ਕਿੰਨਾ ਕੈਗ ਦਾ, ਆਰਟੀਕਲ ਨੰਬਰ 148। ਇੱਕ ਚੀਜ਼ ਨਾ ਯਾਦ ਰੱਖਿਓ, ਜਿੰਨੇ ਵੀ ਆਪਣੇ ਕਨਸਟੀਟਿਊਸ਼ਨ ਦੇ ਪਾਰਟਸ ਆ ਜਾਂਦੇ ਨੇ, ਜਿੱਦਾਂ ਆਪਾਂ ਪਾਰਟ 1 ਕਹਿ ਦਿੰਦੇ ਆ ਯੂਨੀਅਨ ਐਂਡ ਸਟੇਟਸ ਦੀ ਗੱਲ ਆ ਜਾਂਦੀ ਹੈ, ਯੂਨੀਅਨ ਐਂਡ ਟੈਰੀਟਰੀ ਦੀ ਗੱਲ ਆ ਜਾਂਦੀ ਹੈ, ਸੈਕਿੰਡ ਦੇ ਵਿੱਚ ਸਿਟੀਜ਼ਨ ਦੀ ਗੱਲ ਆ ਜਾਂਦੀ ਹੈ, ਸਿਟੀਜ਼ਨਸ਼ਿਪ, ਥਰਡ ਦੇ ਵਿੱਚ ਫੰਡਾਮੈਂਟਲ ਰਾਈਟ, ਫੋਰਥ ਦੇ ਵਿੱਚ DPSP। ਇੱਦਾਂ ਕਰਦੇ ਕਰਦੇ ਆਪਣੇ ਜਿੰਨੇ ਹੀ ਪਾਰਟਸ ਨੇ ਤੇ ਉਹਨਾਂ ਦੇ ਸਬ ਪਾਰਟਸ ਵੀ ਆ ਜਾਂਦੇ ਨੇ। ਜਿੱਦਾਂ ਪਾਰਟ 5 ਦੇ ਵਿੱਚ ਹੁਣ ਆਪਣਾ ਪ੍ਰੈਜ਼ੀਡੈਂਟ ਵੀ ਆ ਗਿਆ, ਪਾਰਲੀਮੈਂਟ ਵੀ ਆ ਜਾਂਦੀ ਹੈਗੀ ਹੈ। ਇਸ ਤੋਂ ਇਲਾਵਾ ਜਿਹੜਾ ਹੈ ਆਪਣਾ ਸੁਪਰੀਮ ਕੋਰਟ ਵੀ ਆ ਜਾਂਦੀ ਹੈਗੀ ਹੈ, ਕੈਗ ਵੀ ਆ ਜਾਂਦਾ ਹੈ, ਆਪਣਾ ਅਟਾਰਨੀ ਜਨਰਲ ਵੀ ਆ ਜਾਂਦਾ। ਤਾਂ ਇਹ ਸਾਰੇ ਪਾਰਟ 5 ਦੇ ਵਿੱਚ ਹੀ ਆਉਂਦੇ ਨੇ। ਇਹਨਾਂ ਦੇ ਆਰਟੀਕਲ ਕਿਹੜੇ ਕਿਹੜੇ ਨੇ ਤਾਂ ਇਹ ਚੀਜ਼ ਯਾਦ ਰੱਖ ਲਿਓ, ਕਈ ਵਾਰ ਮੈਥ ਦਾ ਫੋਲੋਇੰਗ 'ਚ ਪੁੱਛ ਲੈਂਦੇ ਨੇਗੇ, ਇੱਦਾਂ ਦੇ ਕੁਐਸਚਨ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਨੇਗੇ। तो फिर इसका आंसर होएगा बोथ ए एंड आर ट्रू एंड आर इज करेक्ट एक्सप्लेनेशन ऑफ ए। चलते हैं अगले क्वेश्चन पे। 10th क्वेश्चन, विच ऑफ द फॉलोइंग पेयर रिगार्डिंग स्टेट इलेक्शन कमिश्नर। स्टेट इलेक्शन कमिश्नर की गल आई हैगी है। SEC कंडक्ट लोकल बॉडी पोल्स आर्टिकल 243 के। ਤਾਂ ਹੁਣ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨਰ ਹੈ ਇਹ ਆਪਣੇ ਪੰਚਾਇਤਾਂ ਤੇ ਮਿਊਨਿਸਪੈਲਿਟੀਜ਼ ਦੇ ਇਲੈਕਸ਼ਨ ਕਰਾਉਂਦਾ ਹੈਗਾ, ਤੇ ਆਰਟੀਕਲ 243 ਕੇ ਦੇ ਵਿੱਚ ਹੀ ਇਹਦਾ ਦਿੱਤਾ ਹੋਇਆ ਹੈਗਾ। ਤਾਂ ਪਹਿਲਾ ਪੇਅਰ ਤਾਂ ਆਪਣਾ ਸਹੀ ਹੋ ਗਿਆ। ਸੈਕਿੰਡ ਆਂਦਾ ਟੈਨਿਓਰ। ਟੈਨਿਓਰ ਹੈ ਜਿਹੜਾ ਇਹਦਾ ਸਟੇਟ ਐਗਜ਼ੀਕਿਊਟਿਵ ਡਿਸਾਈਡ ਕਰਦਾ। ਹੁਣ ਸਟੇਟ ਐਗਜ਼ੀਕਿਊਟਿਵ ਦੇ ਵਿੱਚ ਕੌਣ ਕੌਣ ਆ ਜਾਂਦਾ, ਗਵਰਨਰ ਆ ਜਾਂਦਾ ਹੈਗਾ, CM ਤੇ ਉਹਦੀ ਕਾਉਂਸਿਲ ਆ ਜਾਂਦੀ ਹੈਗੀ ਆ, ਤੇ ਇਸ ਤੋਂ ਇਲਾਵਾ ਜਿਹੜਾ ਹੈ ਐਡਵੋਕੇਟ ਜਨਰਲ ਆ ਜਾਂਦਾ ਹੈਗਾ। ਤੁਸੀਂ ਮੈਨੂੰ ਪੰਜਾਬ ਦੇ ਐਡਵੋਕੇਟ ਜਨਰਲ ਦਾ ਨਾਮ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ, ਠੀਕ ਹੈ। ਤਾਂ ਇਦਾਂ ਦੇ ਅਗਰ ਥੋੜੇ ਬਹੁਤੇ ਕੁਐਸਚਨ ਜੇ ਮੈਂ ਦਿੰਦਾ ਤਾਂ ਟਰਾਈ ਕਰਿਆ ਕਰੋ ਕਿ ਇਹਨਾਂ ਦੇ ਵਿੱਚ ਵੀ ਤੁਸੀਂ ਪਾਰਟਿਸਿਪੇਟ ਕਰੋ, ਤਾਂ ਕਿ ਜਿਹੜਾ ਹੈ ਅਗਰ ਨਹੀਂ ਵੀ ਪਤਾ ਹੋਊਗਾ ਤਾਂ ਤੁਸੀਂ ਸਰਚ ਤਾਂ ਕਰੋਗੇ ਜਿਹਦੇ ਨਾਲ ਤੁਹਾਨੂੰ ਯਾਦ ਵੀ ਰਹਿ ਜਾਊਗਾ।
ਤਾਂ ਇਹਦਾ ਜਿਹੜਾ ਹੈ ਸਟੇਟ ਐਗਜ਼ੀਕਿਊਟਿਵ ਨਹੀਂ ਡਿਸਾਈਡ ਕਰਦਾ ਹੈਗਾ, ਲੈਜਿਸਲੇਚਰ ਡਿਸਾਈਡ ਕਰਦਾ ਹੈਗਾ। ਤਾਂ ਸੈਕਿੰਡ ਪੇਅਰ ਹੈ ਜਿਹੜਾ ਰੋਂਗ ਹੋ ਜਾਏਗਾ। ਰਿਮੂਵਲ ਆਫ ਐਸਸੀਸੀ, ਇਹ ਸੇਮ ਐਜ਼ ਹਾਈ ਕੋਰਟ ਜੱਜ ਹੁੰਦਾ ਹੈਗਾ, ਤਾਂ ਇਹ ਸਹੀ ਹੈਗਾ। ਨੈਕਸਟ ਆਇਆ ਐਸਸੀਸੀ, ਸਟੇਟ ਇਲੈਕਸ਼ਨ ਕਮਿਸ਼ਨਰ ਹੈ ਜਿਹੜਾ, ਇਹ ਰਿਪੋਰਟ ਕਰਦਾ ਹੈਗਾ ਸਟੇਟ ਲੈਜਿਸਲੇਚਰ। ਹੁਣ ਦੇਖੋ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨਰ ਹੈ ਇਹ ਬੇਸਿਕਲੀ ਸਟੇਟ ਲੈਜਿਸਲੇਚਰ ਨੂੰ ਹੀ ਰਿਪੋਰਟ ਕਰਦਾ ਹੈਗਾ। ਹੁਣ ਇੱਥੇ ਬਹੁਤ ਬੱਚਿਆਂ ਨੂੰ ਇਦਾਂ ਹੋ ਸਕਦਾ ਹੈਗਾ ਵੀ ਇਹ ਜਿਹੜਾ ਹੈ ਗਵਰਨਰ ਨੂੰ ਰਿਪੋਰਟ ਕਰਦਾ ਹੋਏਗਾ। ਇਲੈਕਸ਼ਨ ਕਮਿਸ਼ਨਰ ਆਫ ਇੰਡੀਆ ਪ੍ਰੈਜ਼ੀਡੈਂਟ ਨੂੰ ਕਰਦਾ ਹੈ, ਬਟ ਸਟੇਟ ਇਲੈਕਸ਼ਨ ਕਮਿਸ਼ਨਰ ਹੈ ਜਿਹੜਾ ਸਟੇਟ ਲੈਜਿਸਲੇਚਰ ਨੂੰ ਕਰਦਾ ਹੈਗਾ। ਇਹਦਾ ਵੀ ਥੋੜਾ ਜਿਹਾ ਧਿਆਨ ਰੱਖਿਓ, ਠੀਕ ਹੈ। ਸੋ ਇਸ ਦਾ ਆਨਸਰ ਕੀ ਹੋ ਜਾਏਗਾ 10th ਦਾ ਸੀ, ਕਿਉਂਕਿ ਆਪਣਾ ਸੈਕਿੰਡ ਪੇਅਰ ਹੈ ਜਿਹੜਾ ਇਹ ਰੋਂਗ ਹੋ ਜਾਏਗਾ। ਅੱਗੇ ਆਏ 11ਵੇਂ ਕੁਐਸਚਨ ਤੇ, ਵਿਦ ਰੈਫਰੈਂਸ ਟੂ ਚੀਫ ਇਲੈਕਸ਼ਨ ਕਮਿਸ਼ਨਰ ਐਂਡ ਇਲੈਕਸ਼ਨ ਕਮਿਸ਼ਨਰਸ ਕੰਸੀਡਰ ਦ ਫੋਲੋਇੰਗ ਸਟੇਟਮੈਂਟਸ। The CEC and election commissioner have equal powers and receive equal salaries and allowance। ਹੁਣ ਜਦੋਂ ਚੀਫ ਇਲੈਕਸ਼ਨ ਕਮਿਸ਼ਨਰ ਸੀਗਾ ਉਸ ਟਾਈਮ ਤੇ ਤਾਂ ਬੇਸਿਕਲੀ ਕੀ ਹੁੰਦਾ ਸੀ, ਇਹੀ ਇਕੱਲੀ ਬੋਡੀ ਸੀ, ਬਟ ਇਲੈਕਸ਼ਨ ਕਮਿਸ਼ਨਰ ਨੂੰ ਐਡ ਕੀਤਾ ਗਿਆ ਤਾਂ ਕਿ ਜਿਹੜਾ ਹੈ ਪਾਵਰ ਦੀ ਥੋੜੀ ਜਿਹੀ ਡਿਵੀਜ਼ਨ ਹੋ ਸਕੇ। ਤੇ ਅਗਰ ਮਤਲਬ ਇਲੈਕਸ਼ਨ ਕਮਿਸ਼ਨਰਸ ਕੋਲੇ ਵੀ ਇੰਨੀ ਪਾਵਰ ਹੁੰਦੀ ਹੈਗੀ ਕਿ ਉਹ ਕਹਿ ਲਓ ਕਿ ਚੀਫ ਇਲੈਕਸ਼ਨ ਕਮਿਸ਼ਨਰ ਦੇ ਫੈਸਲੇ ਨੂੰ ਵੀ ਕਿਤੇ ਨਾ ਕਿਤੇ ਮਤਲਬ ਮੈਜੋਰਿਟੀ ਦੇ ਨਾਲ ਡਿਸੀਜਨ ਲੈਣਾ ਹੁੰਦਾ, ਤਾਂ ਉਹਦਾ ਵੀ ਡਿਸੀਜਨ ਹੈ ਜਿਹੜਾ ਉਹ ਮੈਜੋਰਿਟੀ ਦੇ ਨਾਲ ਉਲਟਾ ਕਰ ਸਕਦੇ ਨੇ ਜਾਂ ਪਾਸ ਨਹੀਂ ਹੋਣ ਦੇ ਸਕਦੇ ਹੈਗੇ। ਤਾਂ ਪਹਿਲੀ ਸਟੇਟਮੈਂਟ ਤਾਂ ਸਹੀ ਕਹਿ ਰਹੀ ਹੈਗੀ ਵੀ ਇਹਨਾਂ ਦੇ ਸਾਰਿਆਂ ਕੋਲ ਇਕੁਅਲ ਪਾਵਰਸ ਨੇ। The CEC can be removed by president on the recommendation of council of minister। ਹੁਣ CEC ਨੂੰ ਇਦਾਂ ਥੋੜੀ ਹਟਾ ਦਾਂਗੇ ਮਨਮਰਜ਼ੀ ਨਾਲ, ਇਹਦੀ ਇੰਡੀਪੈਂਡੈਂਸ ਇਨਸ਼ੋਰ ਕਿੱਦਾਂ ਹੋਊਗੀ। ਤਾਂ ਫਿਰ ਜੇ ਸਰਕਾਰ ਦੇ ਅਗੇਂਸਟ ਥੋੜਾ ਜਿਹਾ ਕੰਮ ਕਰੂਗਾ ਤਾਂ ਸਰਕਾਰ ਇਹਨੂੰ ਜਦੋਂ ਮਰਜ਼ੀ ਹਟਾ ਸਕਦੀ ਹੈ ਕਾਉਂਸਲ ਆਫ ਮਿਨਿਸਟਰ ਦੇ ਕਹਿਣ ਤੇ। ਤਾਂ ਸੈਕਿੰਡ ਸਟੇਟਮੈਂਟ ਹੈ ਜਿਹੜੀ ਇਹ ਗਲਤ ਹੋ ਜਾਏਗੀ। ਥਰਡ ਆਇਆ the constitution explicitly mention the number of election commissioner in election commission of India। ਹੁਣ ਇਹਦਾ ਕਨਸਟੀਟਿਊਸ਼ਨ ਦੇ ਵਿੱਚ ਕਿਤੇ ਵੀ ਮੈਂਸ਼ਨ ਨਹੀਂ ਕੀਤਾ ਹੈਗਾ। ਇਹ ਪ੍ਰੈਜ਼ੀਡੈਂਟ ਟਾਈਮ ਟੂ ਟਾਈਮ ਡਿਸਾਈਡ ਕਰਦਾ, ਅੱਜ 3 ਨੇ ਕੱਲ ਨੂੰ 30 ਵੀ ਹੋ ਸਕਦੇ ਨੇਗੇ। ਤਾਂ ਥਰਡ ਸਟੇਟਮੈਂਟ ਹੈ ਜਿਹੜੀ ਇਹ ਵੀ ਰੋਂਗ ਹੋ ਜਾਏਗੀ। ਇਹਦਾ ਆਨਸਰ ਹੋ ਜਾਏਗਾ ਆਪਸ਼ਨ ਨੰਬਰ A 1 ਓਨਲੀ। ਅੱਗੇ ਆਏ 12ਵੇਂ ਕੁਐਸਚਨ ਤੇ, ਹੁਣ ਆਇਆ ਨੈਸ਼ਨਲ ਕਮਿਸ਼ਨ ਫॉर ਸ਼ੈਡਿਊਲਡ ਟ੍ਰਾਈਬਸ ਸੇਫਗਾਰਡ ਦਾ ਰਾਈਟ ਆਫ ਸ਼ੈਡਿਊਲਡ ਟ੍ਰਾਈਬਸ ਇਨ ਇੰਡੀਆ। ਤਾਂ ਹਾਂ ਜਿਹੜਾ NCST ਹੈਗਾ ਇਹ ਸ਼ੈਡਿਊਲਡ ਟ੍ਰਾਈਬਸ ਦੇ ਰਾਈਟਸ ਨੂੰ ਸੇਫਗਾਰਡ ਕਰਨ ਦੀ ਗੱਲ ਕਰਦਾ ਹੈਗਾ। NCST ਹੈਜ਼ ਦਾ ਪਾਵਰ ਟੂ ਸਮਨ ਐਂਡ ਐਗਜ਼ਾਮਿਨ ਵਿਟਨੈਸਿਸ ਵਾਈਲ ਇਨਵੈਸਟੀਗੇਟਿੰਗ ਕੰਪਲੇਂਟਸ। ਹੁਣ ਇੱਕ ਬ੍ਰੋਡਰ ਸੈਂਸ ਦੇ ਵਿੱਚ ਸੋਚਣਾ ਹੈਗਾ। ਮੰਨ ਕੇ ਚੱਲੋ ਕਿ ਸ਼ੈਡਿਊਲਡ ਟ੍ਰਾਈਬਸ ਦੇ ਰਾਈਟਸ ਨੂੰ ਇਨਫ੍ਰਿੰਜ ਕੀਤਾ ਗਿਆ ਜਾਂ ਉਹਨਾਂ ਨੂੰ ਕੁਝ ਰਾਈਟਸ ਨੇ ਜਿਹੜੇ ਮਿਲੇ ਦੇ ਨੇਗੇ, ਉਹਨਾਂ ਨੂੰ ਉਹ ਰਾਈਟਸ ਪ੍ਰੋਵਾਈਡ ਨਹੀਂ ਕੀਤੇ ਜਾ ਰਹੇ ਹੈਗੇ। ਤਾਂ ਇਹ ਕਿਸੇ ਵੀ ਬੰਦੇ ਨੂੰ ਸਮਨ ਕਰ ਸਕਦੇ ਨੇ। ਬੇਸਿਕਲੀ ਇਹ ਕਿਹਦੀ ਪਾਵਰ ਹੋ ਗਈ, ਇੱਕ ਸਿਵਲ ਕੋਰਟ ਦੀ ਪਾਵਰ ਆ ਜਾਂਦੀ ਹੈਗੀ ਆ। ਤਾਂ ਇਹ ਸਮਨ ਕਰ ਸਕਦੀ ਹੈ, ਮਤਲਬ ਬੁਲਾ ਸਕਦੀ ਹੈਗੀ ਹੈ। ਤੇ ਜਿਨ੍ਹਾਂ ਦੇ ਖਿਲਾਫ ਮਤਲਬ ਕਹਿ ਲਓ ਕਿ ਕੇਸ ਦੀ ਪੈਰਵਾਈ ਕਰਨ ਲਈ ਜਿਹੜਾ ਹੈ ਇਹ ਇਨਵੈਸਟੀਗੇਸ਼ਨ ਕਰ ਸਕਦੀ ਹੈਗੀ ਹੈ। ਤਾਂ ਹੁਣ ਇਹੀ ਚੀਜ਼ ਹੈ ਜਿਹੜੀ ਇਹ ਦੋਨੋਂ ਚੀਜ਼ਾਂ ਸਹੀ ਕਹਿ ਰਹੀਆਂ ਨੇ। ਬੇਸਿਕਲੀ NCST ਇਸ ਤਰੀਕੇ ਦੇ ਨਾਲ ਹੀ ਆਪਰੇਟ ਕਰੇਗੀ ਤਾਂ ਹੀ ਸੇਫਗਾਰਡ ਹੋਣਗੇ ਰਾਈਟਸ। ਤਾਂ ਇਸ ਦਾ ਆਨਸਰ ਕੀ ਹੋ ਜਾਏਗਾ, ਬੋਥ A ਐਂਡ R ਆਰ ਟਰੂ। ਅੱਗੇ ਆਏ ਨੈਸ਼ਨਲ ਕਮਿਸ਼ਨ ਫॉर ਬੈਕਵਰਡ ਕਲਾਸਿਸ। ਠੀਕ ਹੈ, ਇਹ ਕਨਸਟੀਟਿਊਸ਼ਨਲ ਬੋਡੀ ਹੈ, ਸਹੀ ਹੈਗਾ, ਬਟ ਇਹ ਆਰਟੀਕਲ 342A ਦੇ ਅੰਡਰ ਆ ਜਾਂਦੀ ਹੈਗੀ ਹੈ। ਤੁਸੀਂ ਹੁਣ ਇਹ ਦੇਖੋ, ਇਹ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਜਿਹੜੇ 100 ਤੋਂ ਬਾਅਦ ਵਾਲੀਆਂ ਅਮੈਂਡਮੈਂਟਸ ਨੇਗੀਆਂ ਇਹ ਤੁਹਾਨੂੰ ਸਾਰੀਆਂ ਯਾਦ ਰੱਖਣੀਆਂ ਪੈਣਗੀਆਂ। ਠੀਕ ਹੈ, ਤੁਸੀਂ ਮੈਨੂੰ ਇਹ ਦੱਸਣਾ ਹੈਗਾ ਕਿਹੜੀ ਅਮੈਂਡਮੈਂਟ ਦੇ ਨਾਲ ਐਡ ਕੀਤਾ ਹੈ। ਪਹਿਲੀ ਗੱਲ 338B ਦੇ ਅੰਡਰ ਆਉਂਦਾ ਹੈਗਾ, ਨਾ ਕਿ 342A ਦੇ ਅੰਡਰ ਆਉਂਦਾ ਹੈਗਾ। ਤਾਂ ਪਹਿਲੀ ਸਟੇਟਮੈਂਟ ਹੀ ਗਲਤ ਹੋ ਗਈ। ਅੱਗੇ ਆਏ NCBC ਕੈਨ ਰეკਮੈਂਡ ਦ ਇਨਕਲੂਜਨ ਔਰ ਐਕਸਕਲੂਜਨ ਆਫ ਕਮਿਊਨਿਟੀਜ਼ ਇਨ ਦ ਸੈਂਟਰਲ ਲਿਸਟ ਆਫ OBCs। ਤਾਂ ਇਹੀ ਚੀਜ਼ ਦੀ ਰეკਮੈਂਡੇਸ਼ਨ ਹੈ ਜਿਹੜਾ NCBC ਕਰਦਾ ਹੈਗਾ। ਇਹਨੂੰ ਆਪਾਂ ਨੇ ਕਨਸਟੀਟਿਊਸ਼ਨਲ ਸਟੇਟਸ ਦਿੱਤਾ ਹੈਗਾ 102nd ਅਮੈਂਡਮੈਂਟ ਐਕਟ 2018। ਹੁਣ ਇਹ ਚੀਜ਼ ਤਾਂ ਕਿਤੇ ਨਾ ਕਿਤੇ ਜਿਹੜਾ ਹੈ ਤੁਹਾਨੂੰ ਮੈਂ ਕੁਐਸਚਨ ਪੁੱਛਿਆ ਹੀ ਸੀ, ਇਹੀ ਇਹਦਾ ਆਨਸਰ ਹੋ ਗਈ, ਸਹੀ ਵੀ ਹੋ ਗਿਆ। ਇਟ ਹੈਜ਼ ਪਾਵਰ ਟੂ ਇਨਫੋਰਸ ਇਟਸ ਰეკਮੈਂਡੇਸ਼ਨ। ਹੁਣ ਜਿਹੜੀ ਇਹਨੇ ਸਲਾਹ ਦਿੱਤੀ ਹੈਗੀ ਆ ਉਹਨਾਂ ਨੂੰ ਇਹ ਲਾਗੂ ਕਰਦੀ ਹੈ। ਲਾਗੂ ਕਰਨ ਲਈ ਤਾਂ ਆਪਣੇ ਕੋਲੇ ਸਰਕਾਰ ਹੈਗੀ ਹੈ, ਸਰਕਾਰ ਦੀਆਂ ਵੇਰੀਅਸ ਗਵਰਨਮੈਂਟਸ ਏਜੰਸੀਜ਼ ਆ ਜਾਂਦੀਆਂ ਨੇਗੀਆਂ। ਬਟ NCBC ਆਪਦੇ ਆਪ ਜਿਹੜਾ ਹੈ ਇਹਦੇ ਰეკਮੈਂਡੇਸ਼ਨਸ ਨੂੰ ਕਹਿ ਲਓ ਕਿ ਇਨਫੋਰਸ ਨਹੀਂ ਕਰਦੀ ਹੈਗੀ। ਤਾਂ ਫੋਰਥ ਪੇਅਰ ਹੈ ਜਿਹੜਾ ਜਾਂ ਫੋਰਥ ਲਾਈਨ ਹੈ ਇਹ ਗਲਤ ਹੋ ਗਈ। ਤਾਂ ਇਹਦਾ ਆਨਸਰ ਕੀ ਹੋ ਜਾਏਗਾ, ਓਨਲੀ 2। ਇੱਥੇ ਦਿੱਤਾ ਵੀ ਹੋਇਆ ਹੈਗਾ NCBC ਨੂੰ ਜਿਹੜਾ ਹੈ 338B ਦੇ ਅੰਡਰ ਜਿਹੜਾ ਹੈ ਇਹ ਆਪਾਂ ਨੇ ਕਨਸਟੀਟਿਊਸ਼ਨਲ ਰਾਈਟ ਦਿੱਤਾ ਹੈਗਾ। ਕਲੀਅਰ ਹੈ। ਚਲੋ ਅੱਗੇ ਆਏ 14th ਕੁਐਸਚਨ ਤੇ, ਇਹਦੇ ਚ ਪੁੱਛਿਆ ਕੀ ਹੈਗਾ ਇਹਨਾਂ ਦੇ ਵਿੱਚੋਂ ਕਿਹੜੀਆਂ ਕਾਮਨ ਨੇਗੀਆਂ NCSC ਦੀਆਂ, NCST ਦੀਆਂ, NCBC ਦੀਆਂ। ਮਤਲਬ ਨੈਸ਼ਨਲ ਕਮਿਸ਼ਨ ਫॉर ਸ਼ੈਡਿਊਲ ਕਾਸਟ, ਨੈਸ਼ਨਲ ਕਮਿਸ਼ਨ ਫॉर ਸ਼ੈਡਿਊਲ ਟ੍ਰਾਈਬ ਐਂਡ ਨੈਸ਼ਨਲ ਕਮਿਸ਼ਨ ਫॉर ਬੈਕਵਰਡ ਕਲਾਸਿਸ, ਇਹਦੀਆਂ ਕੀ ਪਾਵਰਸ ਨੇ ਜਿਹੜੀਆਂ।
ਸਮਨਿੰਗ ਐਂਡ ਇਨਫੋਰਸਿੰਗ ਦਾ ਅਟੈਂਡੈਂਸ ਆਫ ਵਿਟਨੈਸ। ਤਾਂ ਹੁਣ ਕਿਸੇ ਵੀ ਬੰਦੇ ਦੇ ਖਿਲਾਫ ਅਗਰ ਆਪਾਂ ਕੋਈ ਪੈਰਵਾਈ ਕਰਨੀ ਹੈਗੀ ਹੈ, ਕੇਸ ਦੇਖਣਾ ਹੈਗਾ, ਤਾਂ ਉਹਨੂੰ ਸਮਨ ਵੀ ਕਰ ਸਕਦੇ ਨੇਗੇ। ਇਸ ਤੋਂ ਇਲਾਵਾ ਜਿਹੜਾ ਹੈ ਉਹਨੂੰ ਅਟੈਂਡੈਂਸ ਕਹਿ ਲਓ ਕਿ ਉਹਨੂੰ ਆਉਣ ਲਈ ਜਿਹੜਾ ਹੈ ਬੁਲਾਵਾ ਜ਼ੋਰ ਨਾਲ ਦੇ ਸਕਦੇ ਨੇਗੇ। ਤਾਂ ਪਹਿਲੀ ਸਟੇਟਮੈਂਟ ਤਾਂ ਸਹੀ ਹੋ ਗਈ। ਇਨਵੈਸਟੀਗੇਟਿੰਗ ਕੰਪਲੇਂਟਸ ਰਿਲੇਟਿਡ ਟੂ ਡੈਪਰੀਵੇਸ਼ਨ ਆਫ ਰਾਈਟਸ। ਅਗਰ ਕਿਸੇ ਪਰਸਨ ਦੇ ਰਾਈਟਸ ਨੂੰ ਇਨਫ੍ਰਿੰਜ ਕੀਤਾ ਜਾ ਰਿਹਾ, ਵਾਇਲੇਟ ਕੀਤਾ ਜਾ ਰਿਹਾ, ਤਾਂ ਉੱਦਾਂ ਦੀਆਂ ਜਿਹੜੀਆਂ ਕੰਪਲੇਂਟਸ ਨੇਗੀਆਂ ਉਹਨਾਂ ਨੂੰ ਵੀ ਜਿਹੜਾ ਹੈ ਸੁਣ ਸਕਦੇ ਨੇਗੇ। ਤਾਂ ਸਹੀ ਚੀਜ਼ ਕਹਿ ਰਿਹਾ। ਸਬਮਿਟਿੰਗ ਰਿਪੋਰਟਸ ਟੂ ਪ੍ਰੈਜ਼ੀਡੈਂਟ ਆਫ ਇੰਡੀਆ। ਰਿਪੋਰਟਸ ਨੇ ਜਿਹੜੀਆਂ ਇਹ ਆਪਣੇ ਆਪ ਸਬਮਿਟ ਕਰਦੇ ਨੇਗੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ। ਤੇ ਡਾਇਰੈਕਟ ਇੰਪਲੀਮੈਂਟੇਸ਼ਨ ਆਫ ਵੈਲਫੇਅਰ ਸਕੀਮਸ ਫॉर ਰਿਸਪੈਕਟਿਵ ਕਮਿਊਨਿਟੀਜ਼। ਇਸ ਦਾ ਤਾਂ ਕਿਹਾ ਮੁੱਦਾ ਜਿਹੜਾ ਹੈ, ਹੁਣ ਕਿਸੇ ਵੀ ਕਮਿਸ਼ਨ ਨੂੰ ਆਪਾਂ ਇੰਨੀ ਪਾਵਰ ਤਾਂ ਨਹੀਂ ਦੇਵਾਂਗੇ ਕਿ ਉਹ ਆਪਣੇ ਆਪ ਹੀ ਆਪਣੀ ਜਿਹੜੀਆਂ ਸਕੀਮਸ ਨੇ ਉਹਨਾਂ ਨੂੰ ਇੰਪਲੀਮੈਂਟ ਕਰਦਾ ਰਹੇ ਜਾਂ ਆਪਣੇ ਆਰਡਰਸ ਨੂੰ ਇਨਫੋਰਸ ਕਰਾਉਂਦਾ ਰਹੇ। ਉਹ ਰეკਮੈਂਡ ਦੇਣ ਦਾ ਕੰਮ ਕਰੇਗਾ। ਗਵਰਨਮੈਂਟ ਫਿਰ ਆਪਾਂ ਕਿਉਂ ਚੁਣੀ ਹੈਗੀ ਹੈ? ਗਵਰਨਮੈਂਟ ਬੇਸਿਕਲੀ ਜਾਂ ਗਵਰਨਮੈਂਟ ਦੇ ਵੇਰੀਅਸ ਏਜੰਸੀਜ਼ ਨੇ ਜਿਹੜੀਆਂ ਇਸ ਦੇ ਰਿਗਾਰਡਿੰਗ ਕੰਮ ਕਰਦੇ ਨੇ ਇਨਫੋਰਸਮੈਂਟ ਦੇ ਰਿਗਾਰਡਿੰਗ। ਤਾਂ ਫੋਰਥ ਪੇਅਰ ਹੈ ਜਿਹੜਾ ਜਾਂ ਫੋਰਥ ਲਾਈਨ ਗਲਤ ਹੋ ਗਈ। ਤੇ ਇਹਦਾ ਆਂਸਰ ਕੀ ਹੋ ਜਾਏਗਾ? 14th ਦਾ ਏ ਆਪਸ਼ਨ। ਅੱਗੇ ਆਉਂਦੇ ਹਾਂ। ਹੁਣ ਇੱਥੇ ਕੁਐਸਚਨ ਕੀ ਆਇਆ? ਹੁਣ ਯੂਪੀਐਸਸੀ ਦਾ ਪੁੱਛਿਆ। ਯੂਪੀਐਸਸੀ ਦੀ ਅਪੁਆਇੰਟਿੰਗ ਅਥਾਰਟੀ ਪ੍ਰੈਜ਼ੀਡੈਂਟ ਹੈ। ਇਹ ਸਬਮਿਟ ਕਰਦਾ ਹੈ ਐਨੂਅਲ ਰਿਪੋਰਟ ਟੂ ਦਾ ਪ੍ਰੈਜ਼ੀਡੈਂਟ। ਤਾਂ ਹੁਣ ਇਹ ਪੇਅਰ ਤਾਂ ਜਿਹੜਾ ਹੈਗਾ, ਹੁਣ ਆਪਾਂ ਨੂੰ ਤਿੰਨ ਪੇਅਰ ਦਿੱਤੇ ਨੇ, ਤਿੰਨਾਂ ਨੂੰ ਮੈਚ ਕਰਨਾ, ਤਿੰਨੇ ਸਹੀ ਹੋ ਗਏ ਇਹਦੇ ਪਹਿਲੇ ਕੇਸ 'ਚ। ਤਾਂ ਅੱਗੇ ਹੈ ਐਸਪੀਐਸਸੀ। ਐਸਪੀਐਸਸੀ ਨੂੰ ਅਪੁਆਇੰਟ ਕਰਦਾ ਹੈਗਾ ਗਵਰਨਰ। ਰਿਮੂਵਲ ਰਿਕੁਆਇਰਸ ਇਨਕੁਆਇਰੀ ਬਾਏ ਦਾ ਸੁਪਰੀਮ ਕੋਰਟ। ਹੁਣ ਜਿਹੜਾ ਰਿਮੂਵਲ ਹੁੰਦਾ ਹੈਗਾ ਇਹਨਾਂ ਦਾ, ਉਹਦੀ ਸੁਪਰੀਮ ਕੋਰਟ ਹੀ ਇਨਕੁਆਇਰੀ ਕਰਦਾ ਹੈਗਾ। ਤਾਂ ਸੈਕਿੰਡ ਪੇਅਰ ਵੀ ਸਹੀ ਹੋ ਗਿਆ। ਥਰਡ ਹੈ ਜੇਪੀਐਸਸੀ, ਗਵਰਨਰ ਆਫ ਪਾਰਟਿਸਿਪੇਟਿੰਗ ਸਟੇਟਸ। ਹੁਣ ਜੇਪੀਐਸਸੀ ਜਿਹੜਾ ਜੁਆਇੰਟ ਪਬਲਿਕ ਸਰਵਿਸ ਕਮਿਸ਼ਨ ਹੁੰਦਾ ਹੈ, ਹੁਣ ਮੰਨ ਲਓ ਇਹ ਦੋ ਜਾਂ ਦੋ ਤੋਂ ਜ਼ਿਆਦਾ ਸਟੇਟਸ ਲਈ ਬਣਾਇਆ ਜਾਂਦਾ ਹੈ, ਤਾਂ ਉਹਦੇ ਜਿਹੜੇ ਗਵਰਨਰ ਹੋਣਗੇ, ਮੰਨ ਲਓ ਦੋ ਜਾਂ ਦੋ ਤੋਂ ਜ਼ਿਆਦਾ ਸਟੇਟਸ ਦੇ ਗਵਰਨਰ ਨੇਗੇ, ਤਾਂ ਉਹ ਤਾਂ ਫਿਰ ਆਪਸ 'ਚ ਕੌਨਫਲਿਕਟ ਹੋ ਜੂਗੀ, ਟਸਲ ਬਣ ਜੂਗੀ ਇੱਕ, ਕਿ ਉਹ ਕਹੂਗਾ ਹਾਂ ਪੇਪਰ ਲੈਣਾ ਹੈ, ਦੂਜਾ ਕਹੂਗਾ ਨਹੀਂ ਲੈਣਾ, ਜਾਂ ਇਹ ਪੋਸਟ ਲਈ ਲੈਣਾ, ਦੂਜਾ ਕਹੂਗਾ ਨਹੀਂ ਲੈਣਾ। ਤਾਂ ਇਦਾਂ ਦੀ ਜਿਹੜੀ ਟਸਲ ਹੈ ਇਹਨੂੰ ਅਵੋਇਡ ਕਰਨ ਲਈ ਇਹ ਪ੍ਰੈਜ਼ੀਡੈਂਟ ਦੇ ਕੰਟਰੋਲ 'ਚ ਚੱਲਦੇ ਨੇਗੇ, ਜਾਂ ਪ੍ਰੈਜ਼ੀਡੈਂਟ ਜਿਹੜਾ ਹੈ ਇਹਨਾਂ ਨੂੰ ਅਪਾਇੰਟ ਕਰਦਾ ਹੈਗਾ, ਨਾ ਕਿ ਗਵਰਨਰ ਕਰਦਾ ਹੈਗਾ। ਤਾਂ ਪਹਿਲਾ ਇਹਦੇ ਕਰਕੇ ਗਲਤ ਹੋ ਗਿਆ। ਫੰਕਸ਼ਨ ਸਿਮਿਲਰ ਟੂ ਯੂਪੀਐਸਸੀ ਫॉर ਮਲਟੀਪਲ ਸਟੇਟਸ। ਹਾਂ ਇਹ ਚੀਜ਼ ਸਹੀ ਹੈ, ਬਟ ਆ ਜਿਹੜੀ ਚੀਜ਼ ਸੀਗੀ, ਜਿਹੜਾ ਗਵਰਨਰ ਲਿਖਿਆ ਹੋਇਆ ਹੈਗਾ ਪਾਰਟਿਸਿਪੇਟਿੰਗ ਸਟੇਟਸ ਦੇ, ਇਹ ਗਲਤ ਹੋ ਗਿਆ, ਜਿਹਦੇ ਕਰਕੇ ਆਪਣਾ ਥਰਡ ਪੇਅਰ ਹੈ ਜਿਹੜਾ ਇਹ ਰੌਂਗ ਹੋ ਜਾਏਗਾ। ਤਾਂ ਇਹਦਾ ਆਂਸਰ ਕੀ ਹੋ ਗਿਆ? ਓਨਲੀ ਬੀ। ਅੱਗੇ ਚੱਲਦੇ ਹਾਂ। The State Public Service Commission is an independent constitutional body। ਤਾਂ ਸਟੇਟ ਪਬਲਿਕ ਸਰਵਿਸ ਕਮਿਸ਼ਨ ਹੈ ਜਿਹੜਾ ਇੰਡੀਪੈਂਡੈਂਟ ਕਨਸਟੀਟਿਊਸ਼ਨਲ ਬੋਡੀ ਹੈਗੀ ਹੈ। ਤੇ ਗਵਰਨਰ ਕੈਨ ਰਿਮੂਵ ਦਾ ਚੇਅਰਮੈਨ ਐਂਡ ਮੈਂਬਰਸ ਆਫ ਐਸਸੀ ਐਟ ਇਟਸ ਡਿਸਕ੍ਰਿਸ਼ਨ। ਗਵਰਨਰ ਇਹਨਾਂ ਨੂੰ ਨਹੀਂ ਰਿਮੂਵ ਕਰ ਸਕਦਾ। ਗਵਰਨਰ ਇਹਨਾਂ ਨੂੰ ਅਪਾਇੰਟ ਕਰਦਾ ਹੈਗਾ। ਰਿਮੂਵ ਕਰਨ ਦੀ ਅਥਾਰਟੀ ਹੈ ਜਿਹੜੀ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਹੀ ਰਹਿੰਦੇ ਨੇਗੇ। ਤਾਂ ਕਰਕੇ ਇਹਨਾਂ ਦੇ ਬਾਰੇ ਨਾ ਕੁਝ ਨਹੀਂ ਕਰਨਾ ਹੈਗਾ ਤੁਸੀਂ। ਜਿਹੜੀਆਂ ਆਪਣੀਆਂ ਕਨਸਟੀਟਿਊਸ਼ਨਲ ਬੋਡੀਜ਼ ਨੇ ਨਾ, ਉਹਨਾਂ ਨੂੰ ਇੱਕ ਪੇਜ ਦੇ ਉੱਤੇ ਉਤਾਰ ਲਿਓ। ਪਹਿਲੀ ਗੱਲ ਤਾਂ ਇੱਕ ਪਾਸੇ ਲਿਖ ਲਿਆ ਵੀ ਜਿੱਦਾਂ ਯੂਪੀਐਸਸੀ ਲਿਖ ਲਿਆ, ਐਸਪੀਐਸਸੀ ਲਿਖ ਲਿਆ, ਅਪਾਇੰਟ ਕਿਹੜਾ ਕਰਦਾ ਹੈ, ਰਿਮੂਵ ਕਿਹੜਾ ਕਰਦਾ ਹੈ, ਕਿੰਨੇ ਮੈਂਬਰ ਹੋਣੇ ਚਾਹੀਦੇ ਨੇ, ਦੁਬਾਰਾ ਇਹ ਐਲੀਜੀਬਲ ਹੈਗੇ ਨੇ ਅਪਾਇੰਟਮੈਂਟ ਲਈ। ਇਸ ਤੋਂ ਇਲਾਵਾ ਜਿਹੜਾ ਹੈ ਇਹਨਾਂ ਦੇ ਕੁਝ ਮੇਜਰ ਟਾਸਕ ਨੇਗੇ, ਜਾਂ ਫਿਰ ਇਹਨਾਂ ਦੇ ਵਿੱਚ ਨੰਬਰ ਕਿੰਨਾ ਹੋ ਸਕਦਾ ਹੈ, ਇਹਨਾਂ ਦੇ ਰਿਮੂਵਲ ਦੇ ਵਿੱਚ ਕਿਹੜੇ ਪਰਸਨ ਦੀ ਜਾਂ ਕਿਹੜੀ ਬੋਡੀ ਦੀ ਇਨਕੁਆਇਰੀ ਦੀ ਲੋੜ ਹੈ। ਇਹੀ ਸਾਰੀਆਂ ਚੀਜ਼ਾਂ ਜਿਹੜਾ ਹੈ ਮੋਸਟਲੀ ਤੁਹਾਡੇ ਸਾਰਿਆਂ ਦੇ ਵਿੱਚ ਰਿਪੀਟ ਹੁੰਦੀਆਂ ਦਿਖ ਜਾਣਗੀਆਂ। ਤਾਂ ਇਹ ਇੱਕ ਜਾਂ ਦੋ ਪੇਜ ਦੇ ਉੱਤੇ ਤੁਹਾਡੇ ਇਹ ਨੋਟਸ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਹੈ ਸ਼ਾਰਟ ਫਾਰਮ ਦੇ ਵਿੱਚ ਆ ਜਾਊਗਾ। ਜ਼ਰੂਰੀ ਨਹੀਂ ਹੈਗਾ ਵੀ ਇਹਨਾਂ ਨੂੰ ਦੁਬਾਰਾ ਦੁਬਾਰਾ ਆਪਾਂ ਪੜ੍ਹਦੇ ਹੀ ਰਹਿਣਾ ਹੈਗਾ। ਸੋ ਸੈਕਿੰਡ ਸਟੇਟਮੈਂਟ ਹੈ ਜਿਹੜੀ 16ਵੇਂ ਦੀ, ਇਹ ਗਲਤ ਹੋ ਜਾਏਗੀ। ਤਾਂ ਆਪਣਾ ਆਂਸਰ ਕੀ ਹੋ ਜਾਏਗਾ? ਸੀ ਆਪਸ਼ਨ, ਏ ਇਜ਼ ਟਰੂ ਬਟ ਆਰ ਇਜ਼ ਫਾਲਸ। ਠੀਕ ਹੈ। ਆ ਦਿੱਤਾ ਹੈ ਗਵਰਨਰ ਦੇ ਕੋਲੇ ਇਦਾਂ ਦੀ ਕੋਈ ਡਿਸਕ੍ਰਿਸ਼ਨਰੀ ਪਾਵਰ ਨਹੀਂ ਹੁੰਦੀ ਹੈਗੀ। ਠੀਕ ਹੈ। ਆ ਸਾਰਾ ਦਿੱਤਾ ਹੈਗਾ ਵੀ ਇਹਨਾਂ ਦੇ ਵਿੱਚ ਪ੍ਰੈਜ਼ੀਡੈਂਟ ਦਾ ਰੋਲ ਹੁੰਦਾ ਹੈ, ਗਰਾਊਂਡ ਕੀ ਹੁੰਦਾ ਹੈਗਾ, ਪ੍ਰੂਵਨ ਮਿਸਬੀਹੇਵੀਅਰ, ਇਨਕੈਪੈਸਿਟੀ ਹੁੰਦਾ ਹੈਗਾ। ਇਹਨਾਂ ਦੇ ਜਿਹੜੇ ਕਨਸਟੀਟਿਊਸ਼ਨਲ ਪ੍ਰੋਵੀਜ਼ਨ ਨੇ 315, 16, 17, ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜਾਂਦਾ ਹੈਗਾ। ਅੱਗੇ ਆ ਗਏ। ਦ ਸਟੇਟ ਫਾਈਨੈਂਸ ਕਮਿਸ਼ਨ ਇਜ਼ ਸਟੈਬਲਿਸ਼ਡ ਅੰਡਰ ਆਰਟੀਕਲ 243I। ਹੁਣ ਆਪਾਂ ਨੇ ਕੀਤਾ ਸੀਗਾ ਵੀ ਆਰਟੀਕਲ 243I ਦੇ ਵਿੱਚ ਫਾਈਨੈਂਸਿਸ ਦੀ ਗੱਲ ਹੋ ਜਾਂਦੀ ਹੈਗੀ ਹੈ। ਤਾਂ ਪਹਿਲੀ ਗੱਲ ਤਾਂ ਇਹ ਲਾਈਨ ਹੈ ਜਿਹੜੀ ਸਹੀ ਹੋਗੀ। ਇਟ ਰეკਮੈਂਡ ਦ ਡਿਸਟ੍ਰੀਬਿਊਸ਼ਨ ਆਫ ਟੈਕਸਿਸ ਬਿਟਵੀਨ ਦ ਸੈਂਟਰ ਐਂਡ ਸਟੇਟਸ। ਫਿਰ ਆਪਾਂ ਫਾਈਨੈਂਸ ਕਮਿਸ਼ਨ ਕਿਉਂ ਬਣਾ ਰਹੇ ਹਾਂ? ਇਹਦਾ ਨਾਮ ਹੀ ਸਟੇਟ ਫਾਈਨੈਂਸ ਕਮਿਸ਼ਨ ਹੈ, ਤਾਂ ਇਹ ਪੰਚਾਇਤ ਤੇ ਸਟੇਟਸ ਦੀ ਗੱਲ ਕਰੂਗਾ, ਸੈਂਟਰ ਆਫ ਸਟੇਟਸ ਦੀ ਗੱਲ ਥੋੜੀ ਕਰੂਗਾ। ਤਾਂ ਸੈਕਿੰਡ ਹੈ ਜਿਹੜਾ ਇਹ ਰੋਂਗ ਹੋ ਗਿਆ। ਅੱਗੇ ਕੀ ਆਇਆ? ਦ ਗਵਰਨਰ ਕਨਸਟੀਟਿਊਟ ਦ ਸਟੇਟ ਫਾਈਨੈਂਸ ਕਮਿਸ਼ਨ ਆਫਟਰ ਐਵਰੀ 5 years।
ਤਾਂ ਇਹ ਸਟੇਟਮੈਂਟ ਹੈ ਜਿਹੜੀ ਇਹ ਸਹੀ ਹੈਗੀ ਹੈ। ਦ ਰეკਮੈਂਡੇਸ਼ਨਸ ਆਰ ਬਾਈਂਡਿੰਗ। ਹੁਣ ਆਪਾਂ ਸ਼ੁਰੂ 'ਚ ਹੀ ਕਰਦੇ ਆ ਰਹੇ ਹਾਂ ਕਿ ਕੋਈ ਵੀ ਕਮਿਸ਼ਨ ਜਿਹੜਾ ਆਪਾਂ ਬਣਾ ਰਹੇ ਹਾਂ, ਇੰਨੀ ਪਾਵਰ ਆਪਾਂ ਕਿਸੇ ਨੂੰ ਨਹੀਂ ਦਿੱਤੀ ਕਿ ਉਹ ਬਾਈਂਡਿੰਗ ਡਿਸੀਜਨ ਦੇ ਸਕੇ, ਜਿਹਦੇ ਕਰਕੇ ਕੀ ਹੈ ਫੋਰਥ ਪੇਅਰ ਆਪਣਾ ਗਲਤ ਹੋ ਜਾਏਗਾ। ਤਾਂ ਆਂਸਰ ਕੀ ਹੋ ਗਿਆ ਆਪਣਾ 1 ਐਂਡ 3 ਸਹੀ ਨੇ, ਇਹਦਾ ਆਂਸਰ ਹੋ ਗਿਆ ਓਨਲੀ 2। ਨੈਕਸਟ ਚੱਲਦੇ ਹਾਂ। ਕੰਸੀਡਰ ਦਾ ਫੋਲੋਇੰਗ ਰੈਕਮੈਂਡ ਜੀਐਸਟੀ ਰੇਟਸ ਐਂਡ ਬੇਸਿਕਲੀ ਪੁੱਛਿਆ ਕੀ ਹੈ ਇਹਦੇ ਚੋਂ ਪਾਵਰਸ ਕਿਹੜੀਆਂ ਨੇ ਜੀਐਸਟੀ ਕਾਉਂਸਲ ਦੀਆਂ। ਹੁਣ ਜੀਐਸਟੀ ਕਾਉਂਸਲ ਹੈ ਜਿਹੜੀ ਇਹ ਪਹਿਲਾਂ ਤਾਂ ਰეკਮੈਂਡ ਕਰਦੀ ਹੈ ਕਿ ਟੈਕਸ ਰੇਟ ਤੇ ਕਿੰਨਾ ਆਪਾਂ ਨੂੰ ਛੂਟ ਦੇਣੀ ਹੈਗੀ ਹੈ, ਤਾਂ ਇਹ ਤਾਂ ਗੱਲ ਸਹੀ ਕਹਿੰਦਾ ਹੈਗਾ। ਡਿਸਾਈਡ ਐਂਡ ਅਪੋਰਸ਼ਨਮੈਂਟ ਆਫ ਜੀਐਸਟੀ ਰੈਵਨਿਊ ਬਿਟਵੀਨ ਦਾ ਸੈਂਟਰ ਐਂਡ ਸਟੇਟਸ, ਮਤਲਬ ਕਿ ਇਸ ਪ੍ਰਪੋਰਸ਼ਨ ਦੇ ਵਿੱਚ ਜਿਹੜਾ ਹੈ ਸੈਂਟਰ ਔਰ ਸਟੇਟਸ ਦੇ ਵਿੱਚ ਟੈਕਸ ਨੂੰ ਡਿਸਟਰੀਬਿਊਟ ਕੀਤਾ ਜਾਊਗਾ, ਉਹਦੀ ਗੱਲ ਕਰਦਾ ਹੈ। ਰეკਮੈਂਡ ਸਪੈਸ਼ਲ ਪ੍ਰੋਵੀਜ਼ਨ ਫॉर ਸਰਟਨ ਸਟੇਟਸ ਇਨ ਜੀਐਸਟੀ ਇੰਪਲੀਮੈਂਟੇਸ਼ਨ, ਤਾਂ ਜਿਹੜੀਆਂ ਆਪਣੀਆਂ ਉਹੀ ਹਿਲੀ ਸਟੇਟਸ ਆ ਜਾਂਦੀਆਂ ਨੇ, ਨਾਰਥ ਈਸਟਰਨ ਰੀਜਨ ਆ ਜਾਂਦਾ, ਉਹਨਾਂ ਲਈ ਸਪੈਸ਼ਲ ਪ੍ਰੋਵੀਜ਼ਨਸ ਨੂੰ ਵੀ ਜਿਹੜਾ ਹੈ ਇਹਨੇ ਇੰਪਲੀਮੈਂਟ ਕਰਨ ਦੀ ਗੱਲ ਕੀਤੀ ਹੈ, ਤਾਂ ਥਰਡ ਵੀ ਸਹੀ ਹੋ ਗਿਆ। ਡਾਇਰੈਕਟਲੀ ਕਲੈਕਟ ਜੀਐਸਟੀ ਰੈਵਨਿਊ ਫਰੋਮ ਬਿਜ਼ਨਸ ਐਂਡ ਟੈਕਸ ਪੇਅਰ, ਬੇਸਿਕਲੀ ਇਹ ਕੀ ਹੈਗਾ ਹੁਣ ਆਪਣਾ ਜਿਹੜਾ ਹੈ ਇਹ ਇੱਕ ਤਰ੍ਹਾਂ ਦਾ ਆਪਣਾ ਕਹਿ ਲਓ ਕਿ ਇਨਡਾਇਰੈਕਟ ਟੈਕਸ ਆ ਗਿਆ, ਠੀਕ ਹੈ। ਤਾਂ ਇਨਡਾਇਰੈਕਟ ਟੈਕਸ ਦੀ ਐਗਜ਼ਾਮਪਲ ਬੇਸਿਕਲੀ ਜੀਐਸਟੀ ਦੇ ਵਿੱਚ ਕਿੱਦਾਂ ਆ ਸਕਦੀ ਹੈਗੀ, ਇਹ ਤਾਂ ਡਾਇਰੈਕਟਲੀ ਲਿਖਿਆ ਹੋਇਆ ਹੈਗਾ, ਜਿਹਦੇ ਕਰਕੇ ਕੀ ਹੈ ਆਪਣਾ ਫੋਰਥ ਹੈ ਜਿਹੜਾ ਇਹ ਗਲਤ ਹੋ ਜਾਏਗਾ। ਤਾਂ ਇਹਦਾ ਆਂਸਰ ਹੋ ਗਿਆ ਆਪਸ਼ਨ ਨੰਬਰ ਏ। ਬਾਕੀ ਇਹ ਸਾਰਾ ਦਿੱਤਾ ਹੀ ਹੋਇਆ ਹੈਗਾ ਆਪਣੀ 279A ਦੇ ਵਿੱਚ ਇਹਨੂੰ ਐਡ ਕੀਤਾ ਗਿਆ, 101st ਅਮੈਂਡਮੈਂਟ ਨਾਲ ਐਡ ਕੀਤਾ ਗਿਆ ਹੈਗਾ। ਤੇ ਇਸ ਤੋਂ ਇਲਾਵਾ ਜਿਹੜਾ ਹੈ ਇਹ ਇੱਕ ਐਡਵਾਈਜ਼ਰੀ ਬੋਡੀ ਹੈਗੀ, ਡਿਸੀਜਨ ਮੇਕਿੰਗ ਬੋਡੀ ਹੈ, ਤੇ ਇਹ ਡਾਇਰੈਕਟਲੀ ਕਲੈਕਟ ਨਹੀਂ ਕਰਦੀ ਹੈਗੀ। ਇਹਦੀ ਥਾਂ ਤੇ ਜਿਹੜਾ ਹੈ ਸੀਜੀਐਸਟੀ ਹੋ ਗਿਆ, ਆਈਜੀਐਸਟੀ ਹੋ ਗਿਆ, ਐਸਜੀਐਸਟੀ ਹੋ ਗਿਆ, ਇਹ ਬੋਡੀਜ਼ ਨੇ ਜਿਹੜੀਆਂ ਇਹ ਟੈਕਸ ਕਲੈਕਟ ਕਰਨ ਦਾ ਕੰਮ ਕਰਦੀਆਂ ਨੇ, ਤੇ ਇਹ ਵੀ ਇਨਡਾਇਰੈਕਟ ਟੈਕਸ ਹੈਗਾ। ਅੱਗੇ ਆਏ ਪੇਅਰ ਟਾਈਪ ਕੁਐਸਚਨ। ਫਿਰ ਹੁਣ ਆਰਟੀਕਲ 76 ਅਟਾਰਨੀ ਜਨਰਲ ਆਫ ਇੰਡੀਆ ਨੇਗੇ ਚੀਫ ਲੀਗਲ ਐਡਵਾਈਜ਼ਰ ਟੂ ਦ ਯੂਨੀਅਨ ਗਵਰਨਮੈਂਟ, ਤਾਂ ਹੁਣ 19ਵੇਂ ਦਾ ਇਹ ਵਾਲਾ ਪੇਅਰ ਤਾਂ ਜਿਹੜਾ ਹੈਗਾ ਇਹ ਸਹੀ ਹੋ ਗਿਆ। ਉਸ ਤੋਂ ਬਾਅਦ 165 ਐਡਵੋਕੇਟ ਜਨਰਲ ਆਫ ਸਟੇਟ ਰਿਪਰੈਜ਼ੈਂਟ ਦ ਸਟੇਟ ਗਵਰਨਮੈਂਟ ਇਨ ਦ ਕੋਰਟ, ਤਾਂ ਇਹ ਵੀ ਸਹੀ ਹੈਗਾ। ਆਰਟੀਕਲ 88 ਐਡਵੋਕੇਟ ਜਨਰਲ ਆਫ ਸਟੇਟ ਰਾਈਟ ਟੂ ਸਪੀਕ ਇਨ ਲੈਜਿਸਲੇਚਰ, ਹੁਣ ਐਡਵੋਕੇਟ ਜਨਰਲ ਆਫ ਸਟੇਟ 165 ਦੇ ਵਿੱਚ ਹੈਗਾ, ਤਾਂ ਆਦਾ ਆਰਟੀਕਲ ਨੰਬਰ ਹੀ ਨਹੀਂ ਸਹੀ ਹੈਗਾ, ਠੀਕ ਹੈ। ਤਾਂ ਪਹਿਲੀ ਗੱਲ ਤਾਂ ਇਹੀ ਦੇਖ ਕੇ ਆਪਾਂ ਨੇ ਐਲੀਮੀਨੇਟ ਕਰਤਾ। ਕਈ ਵਾਰ ਨਾ ਕੁਐਸਚਨ ਦੇ ਵਿੱਚ ਹੀ ਤੁਹਾਨੂੰ ਹਿੰਟ ਦਿੱਤਾ ਹੁੰਦਾ ਹੈਗਾ, ਮੋਸਟ ਆਫ ਦਾ ਟਾਈਮ ਤੁਸੀਂ ਜੇ ਧਿਆਨ ਨਾਲ ਪੜ੍ਹੋ ਤਾਂ ਤੁਹਾਨੂੰ ਕੁਐਸਚਨ ਨੂੰ ਪੜ੍ਹ ਕੇ ਹੀ ਹਿੰਟ ਮਿਲ ਜਾਂਦਾ ਹੈਗਾ, ਕਿਉਂਕਿ ਜ਼ਰੂਰੀ ਨਹੀਂ ਸਾਰੇ ਆਰਟੀਕਲਸ ਹੀ ਆਪਣੇ ਯਾਦ ਹੋਣ। ਤਾਂ ਹੁਣ ਜਿਹੜਾ ਆਹ ਵਾਲਾ ਹੈਗਾ ਥਰਡ ਪੇਅਰ ਹੈ ਆਪਣਾ ਗਲਤ ਹੋ ਗਿਆ, ਤੇ ਇਸ ਦਾ ਆਂਸਰ ਕੀ ਹੋ ਜਾਏਗਾ ਓਨਲੀ ਬੀ। ਚੱਲਦੇ ਹਾਂ ਅੱਗੇ। Consider the following statements regarding the Attorney General and Advocate General. Both the Attorney General and Advocate General are appear in any court of India. ਹੁਣ ਦੇਖੋ ਅਟਾਰਨੀ ਜਨਰਲ ਹੈ ਜਿਹੜਾ ਸੈਂਟਰ ਤੇ ਹੋ ਗਿਆ, ਐਡਵੋਕੇਟ ਜਨਰਲ ਹੈ ਜਿਹੜਾ ਸਟੇਟ ਲੈਵਲ ਤੇ ਹੋ ਗਿਆ। ਤੇ ਹੁਣ ਨਾ ਇਹਦੇ ਲਈ ਕਿਹਾ ਜਾਂਦਾ ਹਾਈਐਸਟ ਲੀਗਲ ਅਥਾਰਟੀ ਜਾਂ ਹਾਈਐਸਟ ਲੀਗਲ ਆਫਿਸ ਇਨ ਇੰਡੀਆ, ਤੁਹਾਨੂੰ ਲੱਗ ਸਕਦਾ ਸੁਪਰੀਮ ਕੋਰਟ ਹੋ ਸਕਦੀ ਹੈਗੀ ਹੈ, ਬਟ ਨਹੀਂ। ਅਟਾਰਨੀ ਜਨਰਲ ਤੇ ਐਡਵੋਕੇਟ ਜਨਰਲ ਨੇ ਜਿਹੜੇ ਬੇਸਿਕਲੀ ਐਡਵੋਕੇਟ ਜਨਰਲ ਸਟੇਟ ਲੈਵਲ ਤੇ ਹੋ ਗਿਆ, ਅਟਾਰਨੀ ਜਨਰਲ ਯੂਨੀਅਨ ਲੈਵਲ ਤੇ ਜਾਂ ਸੈਂਟਰ ਲੈਵਲ ਤੇ ਹੋ ਗਿਆ, ਜਿਹਨੂੰ ਹਾਈਐਸਟ ਲੀਗਲ ਆਫਿਸ ਕਿਹਾ ਜਾਂਦਾ ਹੈ ਜਾਂ ਲਾਅ ਆਫਿਸ ਕਿਹਾ ਜਾਂਦਾ ਹੈ। ਤਾਂ ਇਹ ਦੋਨੋਂ ਨੇ ਜਿਹੜੇ ਕਿਸੇ ਵੀ ਕੋਰਟ ਦੇ ਵਿੱਚ ਜਿਹੜਾ ਹੈ ਰਿਪਰੈਜ਼ੈਂਟ ਕਰ ਸਕਦੇ ਨੇਗੇ, ਠੀਕ ਹੈ। ਤਾਂ ਪਹਿਲਾ ਤਾਂ ਇਹੀ ਆ ਗਿਆ। ਦ ਐਡਵੋਕੇਟ ਜਨਰਲ ਹੈਜ਼ ਰਾਈਟ ਟੂ ਸਪੀਕ ਐਂਡ ਵੋਟ ਇਨ ਸਟੇਟ ਲੈਜਿਸਲੇਚਰ। ਪਹਿਲੀ ਗੱਲ ਇੱਕ ਚੀਜ਼ ਯਾਦ ਰੱਖਿਓ, ਇਹ ਮੈਂਬਰ ਨਹੀਂ ਹੁੰਦਾ ਹਾਊਸ ਦਾ। ਐਡਵੋਕੇਟ ਜਨਰਲ ਹੈ ਜਿਹੜਾ ਇਹਨੂੰ ਰਾਈਟ ਟੂ ਸਪੀਕ ਜ਼ਰੂਰ ਹੁੰਦਾ ਹੈਗਾ, ਬਟ ਵੋਟ ਪਾਉਣ ਦਾ ਰਾਈਟ ਕਿਹਨਾਂ ਨੂੰ ਹੋਊਗਾ, ਮੈਂਬਰਸ ਨੂੰ ਹੋਊਗਾ। ਇਹ ਮੈਂਬਰ ਨਹੀਂ ਹੁੰਦਾ, ਜਿਹਦੇ ਕਰਕੇ ਇਹਨੂੰ ਵੋਟਿੰਗ ਰਾਈਟ ਨਹੀਂ ਹੈਗਾ, ਜਿਹਦੇ ਕਰਕੇ ਕੀ ਹੈ ਆਪਣੀ ਸੈਕਿੰਡ ਸਟੇਟਮੈਂਟ ਕੀ ਹੋ ਗਈ, ਰੋਂਗ ਹੋ ਗਈ। ਬੋਥ ਆਰ ਅਪਾਇੰਟਡ ਬਾਈ ਪ੍ਰੈਜ਼ੀਡੈਂਟ ਆਫ ਇੰਡੀਆ। ਪ੍ਰੈਜ਼ੀਡੈਂਟ ਆਫ ਇੰਡੀਆ ਦਾ ਜਿਹੜਾ ਹੈ ਯੂਨੀਅਨ ਲੈਵਲ ਤੇ ਅਟਾਰਨੀ ਜਨਰਲ ਨੂੰ ਕਹਿ ਲਓ ਕਿ ਅਪਾਇੰਟ ਕਰਦਾ ਹੈ, ਐਡਵੋਕੇਟ ਜਨਰਲ ਜਿਹੜੇ ਹੋਣਗੇ ਇਹਨਾਂ ਨੂੰ ਗਵਰਨਰ ਅਪਾਇੰਟ ਕਰਦੇ ਨੇਗੇ, ਠੀਕ ਹੈ। फोर्थ आ गया द अटॉर्नी जनरल एंड एडवोकेट जनरल कैन टेक अप प्राइवेट लीगल प्रैक्टिस। ਹੁਣ ਇੱਕ ਚੀਜ਼ ਦੇਖੋ, ਇਹਨਾਂ ਦਾ ਕੋਈ ਫਿਕਸ ਟੈਨਓਰ ਨਹੀਂ ਹੈਗਾ, ਠੀਕ ਹੈ। ਮਤਲਬ ਅਟਾਰਨੀ ਜਨਰਲ ਨੇ ਜਿਹੜੇ ਇਹ ਪ੍ਰੈਜ਼ੀਡੈਂਟ ਦੀ ਡਿਸਕ੍ਰਿਸ਼ਨ ਤੇ ਵਰਕ ਕਰਦੇ ਨੇਗੇ ਜਾਂ ਪ੍ਰੈਜ਼ੀਡੈਂਟ ਦੇ ਪਲੇਜਰ ਤੇ ਵਰਕ ਕਰਦੇ ਨੇ। ਐਡਵੋਕੇਟ ਜਨਰਲ ਨੇ ਇਹ ਗਵਰਨਰ ਦੇ ਪਲੇਜਰ ਤੇ ਵਰਕ ਕਰਦੇ ਨੇਗੇ। ਸੋ ਇਹਨਾਂ ਨੂੰ ਪ੍ਰਾਈਵੇਟ ਪ੍ਰੈਕਟਿਸ ਕਰਨ ਤੋਂ ਮਨਾ ਨਹੀਂ ਕੀਤਾ ਗਿਆ ਹੈਗਾ, ਤੇ ਜਿਹਦੇ ਕਰਕੇ ਕੀ ਹੈਗਾ ਫੋਰਥ ਸਟੇਟਮੈਂਟ ਹੈ ਜਿਹੜੀ ਇਹ ਸਹੀ ਹੋ ਜਾਂਦੀ ਹੈਗੀ ਹੈ। ਤੇ ਇਹਦਾ ਆਂਸਰ ਕੀ ਹੋ ਜਾਏਗਾ, ਦੂਜਾ ਤੇ ਤੀਜਾ ਗਲਤ ਹੋ ਗਏ, ਪਹਿਲਾ ਚੌਥਾ ਸਹੀ ਨੇ, ਤੇ ਇਹਦਾ ਆਂਸਰ ਹੋ ਗਿਆ ਓਨਲੀ 2, ਠੀਕ ਹੈ। ਇਹ ਦਿੱਤਾ ਵੀ ਹੋਇਆ ਹੈਗਾ ਇਹਨਾਂ ਨੂੰ ਕਿਸ ਕਿਸ ਕੇਸ 'ਚ ਲੀਗਲ ਪ੍ਰੈਕਟਿਸ ਲੈ ਸਕਦੇ ਨੇ,
ਜਿੱਥੇ ਇਹ ਗਵਰਨਮੈਂਟ ਆਫ ਇੰਡੀਆ ਦੇ ਅਗੇਂਸਟ ਕੇਸ ਨਾ ਲੜ ਰਹੇ ਹੋਣ। ਇਸ ਤੋਂ ਇਲਾਵਾ ਜਿੱਥੇ ਗਵਰਨਮੈਂਟ ਆਫ ਇੰਡੀਆ ਦਾ ਕੋਈ ਇੰਟਰਸਟ ਹੋਵੇ, ਉਸ ਤਰੀਕੇ ਦੀਆਂ ਪ੍ਰਾਈਵੇਟ ਪਾਰਟੀਜ਼ ਤੋਂ ਇਹ ਕੇਸ ਨਹੀਂ ਲੈ ਸਕਦੇ ਹੈਗੇ। ਤਾਂ ਹੁਣ ਇੱਥੋਂ ਆਪਾਂ ਨੂੰ ਪਤਾ ਕੀ ਲੱਗ ਗਿਆ ਕਿ ਇਹ ਬੇਸਿਕਲੀ ਬਰੋਡਰ ਸੈਂਸ ਦੇ ਵਿੱਚ ਪ੍ਰਾਈਵੇਟ ਪ੍ਰੈਕਟਿਸ ਕਰ ਸਕਦੇ ਨੇ, ਬਟ ਕੁਛ ਇਹਨਾਂ ਤੇ ਰਿਸਟ੍ਰਿਕਸ਼ਨਸ ਵੀ ਲਗਾਈਆਂ ਜਾਂਦੀਆਂ ਨੇਗੀਆਂ। ਠੀਕ ਹੈ, ਚਲੋ ਅੱਗੇ ਆਏ 21ਵੇਂ ਕੁਐਸਚਨ ਤੇ। ਦ ਅਟਾਰਨੀ ਜਨਰਲ ਆਫ ਇੰਡੀਆ ਇਜ਼ ਪਾਰਟ ਆਫ ਯੂਨੀਅਨ ਐਗਜ਼ੀਕਿਊਟਿਵ। ਹੁਣ ਯੂਨੀਅਨ ਐਗਜ਼ੀਕਿਊਟਿਵ ਚ ਕੌਣ ਹੁੰਦਾ? ਪ੍ਰੈਜ਼ੀਡੈਂਟ ਹੁੰਦਾ, ਵਾਈਸ ਪ੍ਰੈਜ਼ੀਡੈਂਟ ਹੁੰਦਾ, ਪੀਐਮ ਹੁੰਦਾ, ਪੀਐਮ ਦੀ ਕਾਉਂਸਿਲ ਆਫ ਮਿਨਿਸਟਰ ਹੁੰਦੀ ਹੈਗੀ ਹੈ, ਤੇ ਆਪਣਾ ਅਟਾਰਨੀ ਜਨਰਲ ਹੁੰਦਾ। ਤਾਂ ਹੁਣ ਇਹ ਤਾਂ ਅਟਾਰਨੀ ਜਨਰਲ ਦਾ ਪਾਰਟ ਹੈਗਾ ਹੀ ਹੈਗਾ। ਇਸ ਤੋਂ ਬਾਅਦ ਅਟਾਰਨੀ ਜਨਰਲ ਹੋਲਡ ਆਫਿਸ ਡਿਊਰਿੰਗ ਦਾ ਪਲੇਜ਼ਰ ਆਫ ਪ੍ਰੈਜ਼ੀਡੈਂਟ ਡਜ਼ ਨਾਟ ਇੰਜੋਏ ਦ ਸੇਮ ਸਿਕਿਉਰਿਟੀ ਆਫ ਟੈਨਿਓਰ ਐਜ਼ ਸੁਪਰੀਮ ਕੋਰਟ ਜੱਜ। ਤਾਂ ਹਾਂ, ਇਹ ਚੀਜ਼ ਵੀ ਸਹੀ ਹੈਗੀ ਹੈ। ਹੁਣ ਇੱਕ ਚੀਜ਼ ਦੇਖੋ, ਅਟਾਰਨੀ ਜਨਰਲ ਹੈ ਜਿਹੜਾ, ਇਹ ਪਾਰਟ ਹੈਗਾ ਆਪਣਾ ਯੂਨੀਅਨ ਐਗਜ਼ੀਕਿਊਟਿਵ ਦਾ, ਬਟ ਅਟਾਰਨੀ ਜਨਰਲ ਇਹ ਆਪਾਂ ਨੂੰ ਪਤਾ ਹੈਗਾ ਵੀ ਇਹ ਸੇਮ ਆਫਿਸ ਹੋਲਡ ਕਰ ਮਤਲਬ ਆਫਿਸ ਹੋਲਡ ਕਰਦਾ ਪਲੇਜ਼ਰ ਆਫ ਪ੍ਰੈਜ਼ੀਡੈਂਟ ਦੇ ਅੰਡਰ। ਹੁਣ ਇਹ ਜਿਹੀ ਚੀਜ਼ ਦੇ ਵਿੱਚ ਨਾ ਤੁਸੀਂ ਇਦਾਂ ਲਗਾ ਲਿਆ ਕਰੋ, ਬਿਕੋਜ਼ ਮਤਲਬ ਏ ਤੇ ਆਰ ਦੇ ਵਿੱਚ ਬਿਕੋਜ਼ ਲਗਾ ਲਿਆ ਕਰੋ। ਜੇ ਅਟਾਰਨੀ ਜਨਰਲ ਐਡਵੋਕੇਟ ਪਾਰਟ ਹੈਗਾ ਯੂਨੀਅਨ ਐਗਜ਼ੀਕਿਊਟਿਵ ਦਾ, ਬਿਕੋਜ਼ ਉਹ ਹੋਲਡ ਕਰਦਾ ਆਫਿਸ, ਇਹ ਕੋਈ ਸੈਂਸ ਤਾਂ ਨਹੀਂ ਬਣ ਰਹੀ ਹੈਗੀ। ਮਤਲਬ ਜੇ ਇਹ ਲਾਈਨ ਜੁੜਦੀ ਜੀ ਲੱਗਦੀ ਹੈਗੀ ਤਾਂ ਹੀ ਆਪਾਂ ਕਹਾਂਗੇ ਨਾ ਵੀ ਇਹਨੂੰ ਕਰੈਕਟਲੀ ਐਕਸਪਲੇਨ ਕਰ ਰਿਹਾ ਹੈਗਾ। ਬਟ ਇੱਥੇ ਤਾਂ ਇਹ ਚੀਜ਼, ਹਾਲਾਂਕਿ ਦੋਨੋਂ ਸਟੇਟਮੈਂਟਸ ਸਹੀ ਨੇ, ਬਟ ਇਹਨਾਂ ਨੂੰ ਇੱਕ ਦੂਜੇ ਨੂੰ ਐਕਸਪਲੇਨ ਕਰਦੀਆਂ ਨਹੀਂ ਦਿਖਾਈ ਦੇ ਰਹੀਆਂ ਹੈਗੀਆਂ। ਤੇ ਇਹਦਾ ਆਨਸਰ ਕੀ ਹੋ ਜਾਏਗਾ? ਆਪਸ਼ਨ ਨੰਬਰ ਬੀ, ਕਿਉਂਕਿ ਦੋਨੋਂ ਸਹੀ ਨੇ, ਬਟ ਆਰ ਹੈ ਜਿਹੜਾ ਇਹਦੀ ਕਰੈਕਟ ਐਕਸਪਲੇਨੇਸ਼ਨ ਨਹੀਂ ਹੈਗਾ। ਕਲੀਅਰ ਹੈ। ਅੱਗੇ ਆਏ ਬੀ ਤੇ। with reference to officers for linguistic minorities, consider the following statements. ਹੁਣ he she is responsible for safeguarding the linguistic rights of minorities as provided by article 350A of the constitution। ਪਹਿਲੀ ਗੱਲ ਨਾ, ਇੱਥੇ ਥੋੜੀ ਜਿਹੀ ਟ੍ਰਿਕ ਪਲੇ ਕੀਤੀ ਹੈ, 350B ਆਊਗਾ, 350A ਨਹੀਂ ਆਊਗਾ। ਸੋ ਇੱਥੇ ਆਪਾਂ ਨੂੰ ਪ੍ਰੀਸਾਈਜ਼ਲੀ ਜਿਹੜਾ ਹੈ ਆਰਟੀਕਲ ਦਾ ਪਤਾ ਹੋਣਾ ਜ਼ਰੂਰੀ ਹੈਗਾ। he she is appointed by president of india, ਤਾਂ ਹਾਂ ਇਹਨਾਂ ਨੂੰ president of india ਹੀ ਅਪਾਇੰਟ ਕਰਦੇ ਨੇਗੇ। ਇਸ ਤੋਂ ਬਾਅਦ ਜਿਹੜਾ ਹੈ he she primarily ensure the minority communities have access to education in their mother tongue at primary stage। ਤਾਂ ਇਹ ਵੀ ਚੀਜ਼ ਹੈ ਜਿਹੜੀ ਇਹ ਸਹੀ ਹੈਗੀ ਵੀ ਬੱਚਿਆਂ ਨੂੰ ਜਿਹੜੀ ਮੁੱਢਲੀ ਸਿੱਖਿਆ ਹੈਗੀ ਆ, ਪ੍ਰਾਇਮਰੀ ਐਜੂਕੇਸ਼ਨ ਹੈਗੀ ਹੈ, ਉਹ ਉਹਨਾਂ ਨੂੰ ਮਾਂ ਬੋਲੀ ਦੇ ਵਿੱਚ, ਮਦਰ ਟੰਗ ਦੇ ਵਿੱਚ ਪ੍ਰੋਵਾਈਡ ਕੀਤੀ ਜਾਣੀ ਚਾਹੀਦੀ ਹੈ। ਤੇ ਸੈਕਿੰਡ ਐਂਡ ਥਰਡ ਨੇ ਜਿਹੜੇ, ਇਹ ਬਿਲਕੁਲ ਸਹੀ ਹੋ ਜਾਂਦੇ ਨੇਗੇ। ਇਸ ਦਾ ਆਨਸਰ ਆਪਣਾ ਸੀ ਕੀ ਬਣਿਆ ਸੀ? 2 ਐਂਡ 3 ਸੀ ਆਪਸ਼ਨ। ਠੀਕ ਹੈ, ਨੈਕਸਟ ਆਉਂਦੇ ਆ। ਇਹਨਾਂ 'ਚ ਪੁੱਛਿਆ ਹੈਗਾ ਕਿਹੜੀਆਂ ਆਪਣੀਆਂ ਕੌਂਸਟੀਟਿਊਸ਼ਨਲ ਬੋਡੀਜ਼ ਨੇ। ਹੁਣ ਜੀਐਸਟੀ ਕਾਊਂਸਿਲ ਆਰਟੀਕਲ 279 ਇਹਦੇ ਵਿੱਚ ਆ ਜਾਂਦੀ ਹੈਗੀ ਹੈ। ਸਪੈਸ਼ਲ ਆਫਿਸਰ ਫॉर ਲਿੰਗੁਇਸਟਿਕ ਮਾਈਨੋਰਿਟੀ, ਇਹ ਆਪਾਂ ਹੁਣੀ ਪੜ੍ਹ ਕੇ ਚੁੱਕੇ ਹੈਗੇ ਆ, 350B ਦੇ ਵਿੱਚ ਆ ਜਾਂਦਾ ਹੈਗਾ ਇਹ। NHRC ਤੇ CBC, ਹੁਣ ਇਹ ਜਿਹੜੇ ਨੇਗੇ ਇਹ ਆਪਣੀਆਂ ਐਕਸਟਰਾ ਕੌਂਸਟੀਟਿਊਸ਼ਨਲ ਜਾਂ ਨॉन ਕੌਂਸਟੀਟਿਊਸ਼ਨਲ ਬੋਡੀਜ਼ ਆ ਜਾਂਦੀਆਂ ਨੇਗੀਆਂ। ਠੀਕ ਹੈ, ਤਾਂ ਸੈਕਿੰਡ ਐਂਡ ਥਰਡ ਨੂੰ ਛੱਡ ਦਈਏ ਤਾਂ ਆਪਣੇ ਕੋਲ ਦੋ ਹੀ ਬਚੇ, ਤੇ ਇਹਦਾ ਆਨਸਰ ਕੀ ਹੋ ਗਿਆ? ਓਨਲੀ 2। ਦੂਜਾ ਤੇ ਤੀਜਾ ਇਨਕਰੈਕਟ ਨੇਗੇ। ਬਾਕੀ ਜੀਐਸਟੀ ਕਾਊਂਸਿਲ ਦੀ ਇੱਕ ਵਾਰ ਇੱਥੋਂ ਕੰਪੋਜੀਸ਼ਨ ਦੇਖ ਲਿਓ, ਇਹ ਆਪਾਂ ਨੇ ਕੀਤੀ ਵੀ ਹੈਗੀ ਆ, ਫਿਲਹਾਲ ਇੱਕ ਵਾਰ ਫੇਰ ਗੋ ਥਰੂ ਕਰ ਸਕਦੇ ਹੋ ਤੁਸੀਂ। ਨੈਕਸਟ ਚੱਲਦੇ ਹਾਂ 24ਵੇਂ ਕੁਐਸਚਨ ਤੇ। ਵਿਦ ਰੈਫਰੈਂਸ ਟੂ ਸਟੇਟ ਪਬਲਿਕ ਸਰਵਿਸ ਕਮਿਸ਼ਨ, ਇਟ ਕੰਸਿਸਟ ਏ ਚੇਅਰਮੈਨ ਐਂਡ ਅਦਰ ਮੈਂਬਰਸ ਅਪਾਇੰਟਡ ਬਾਏ ਪ੍ਰੈਜ਼ੀਡੈਂਟ ਆਫ ਇੰਡੀਆ। ਹੁਣ ਆਪਾਂ ਨੇ ਕੀਤਾ ਹੈਗਾ, ਇਹ ਕੌਣ ਅਪਾਇੰਟ ਕਰਦਾ ਹੈ? ਗਵਰਨਰ ਆਫ ਸਟੇਟ। ਤਾਂ ਪਹਿਲੀ ਸਟੇਟਮੈਂਟ ਹੀ ਰੋਂਗ ਹੋ ਗਈ, ਤਾਂ ਪਹਿਲਾ ਸਟੇਟਮੈਂਟ ਰੋਂਗ ਹੋ ਗਿਆ। ਦ ਚੇਅਰਮੈਨ ਆਫ ਕਮਿਸ਼ਨ ਹੋਲਡ ਆਫਿਸ ਫॉर ਅ ਟਰਮ ਆਫ 6 years ਅੰਟਿਲ ਦੇ ਏਜ ਅਟੇਨ ਦ ਏਜ ਆਫ 65 years। ਜਿਹੜੇ SPSC ਦੇ ਹੁੰਦੇ ਨੇ ਉਹ 62 years ਤੱਕ ਕੰਮ ਕਰਦੇ ਨੇ, ਨਾ ਕਿ 65 years ਤੱਕ। ਤਾਂ ਕਰਕੇ ਸੈਕਿੰਡ ਸਟੇਟਮੈਂਟ ਵੀ ਰੋਂਗ ਹੋ ਗਈ। ਹੁਣ ਜੇ ਇੱਥੇ 6 years ਲਿਖ ਦਿੰਦੇ ਤਾਂ ਉਹ ਵੀ ਜਿਹੜਾ ਹੈ ਗਲਤ ਹੋ ਜਾਂਦੀ, ਕਿਉਂ? ਹੋਲਡ ਅ ਟਰਮ ਆਫ ਆਫਿਸ ਆਫ 6 years, ਮਤਲਬ ਇਹ ਜਿੱਦਾਂ ਆਪਾਂ ਪਹਿਲਾਂ ਕੀਤਾ ਸੀਗਾ ਵੀ ਉਹਨਾਂ ਦਾ ਫਿਕਸ ਟੈਨਿਓਰ ਹੁੰਦਾ ਹੈਗਾ, ਬਟ 6 years ਲਈ ਹੁੰਦਾ ਹੈਗਾ। ਬਟ ਇੱਥੇ ਜਿਹੜਾ ਹੈ ਪੂਰਾ ਦਿੱਤਾ ਹੈ, ਬਟ ਆ ਜਿਹੜਾ ਨੰਬਰ ਹੈ ਇਹ ਗਲਤ ਦਿੱਤਾ ਹੋਇਆ ਹੈਗਾ। ਠੀਕ ਹੈ, ਜੇ ਇਹੀ ਲਾਈਨ ਆਪਣਾ ਜਿਹੜਾ ਸ਼ੁਰੂ ਦੇ ਵਿੱਚ ਕੀਤਾ ਸੀਗਾ ਵੀ ਇਲੈਕਸ਼ਨ ਕਮਿਸ਼ਨ ਦੇ ਕੇਸ ਦੇ ਵਿੱਚ ਵੀ ਉਹ 6 years ਟੈਨਿਓਰ ਹੁੰਦਾ, ਤਾਂ 65 ਵੀ ਦਿੱਤਾ ਹੁੰਦਾ, ਫਿਰ ਉਹ ਸਟੇਟਮੈਂਟ ਹੈ ਜਿਹੜੀ ਸਹੀ ਹੋ ਜਾਂਦੀ। ਤਾਂ ਦੋਨੋਂ ਹੀ ਗਲਤ ਹੋ ਗਏ ਇਸ ਕੇਸ ਦੇ ਵਿੱਚ। ਆਨਸਰ ਕੀ ਹੋ ਗਿਆ? ਆਪਸ਼ਨ ਨੰਬਰ ਡੀ। ਅੱਗੇ ਚੱਲਦੇ ਹਾਂ। ਦਿੱਤਾ ਹੀ ਹੋਇਆ ਤੁਹਾਨੂੰ ਵੀ ਇਹਦੀ ਜਿਹੜੀ ਏਜ ਹੈਗੀ ਆ ਉਹ 62 ਈਅਰ ਹੈ। UPSC ਦੀ ਏਜ ਹੈ ਜਿਹੜੀ 65 ਈਅਰਸ ਹੈਗੀ ਆ। ਅੱਗੇ ਆਇਆ ਅਟਾਰਨੀ ਜਨਰਲ ਦੇ ਵਿੱਚ, ਹੀ ਇਜ਼ ਦਾ ਹਾਈਐਸਟ ਲਾਅ ਆਫਿਸਰ ਇਨ ਦਾ ਕੰਟਰੀ। ਇਹ ਮੈਂ ਤੁਹਾਨੂੰ ਦੱਸ ਕੇ ਹੀ ਹਟਿਆ ਹੈਗਾ ਵੀ ਇਹ ਸਟੇਟਮੈਂਟ ਤਾਂ ਸਹੀ ਹੋ ਗਈ। ਹੀ ਹੈਜ਼ ਆਲਸੋ ਦਾ ਰਾਈਟ ਆਫ ਆਡੀਅੰਸ ਇਨ ਆਲ ਕੋਰਟਸ ਇਨ ਦਾ ਟੈਰੀਟਰੀ ਆਫ ਇੰਡੀਆ, ਮਤਲਬ ਇਹ ਇੰਡੀਆ ਦੇ ਵਿੱਚ ਕਿਸੇ ਵੀ ਕੋਰਟ ਦੇ ਵਿੱਚ ਜਾ ਸਕਦਾ ਹੈਗਾ। ਤਾਂ ਸੈਕਿੰਡ ਸਟੇਟਮੈਂਟ ਵੀ ਸਹੀ ਹੈ। ਤਾਂ ਕੌਂਸਟੀਟਿਊਸ਼ਨ ਮੈਂਸ਼ਨ ਦਾ ਪ੍ਰੋਸੀਜਰ ਐਂਡ ਗਰਾਊਂਡ ਫॉर ਹਿਜ਼ ਰਿਮੂਵਲ।
ਕਨਸਟੀਟਿਊਸ਼ਨ ਦੇ ਵਿੱਚ ਐਸਾ ਕੁਝ ਵੀ ਮੈਂਸ਼ਨ ਨਹੀਂ ਕੀਤਾ ਹੋਇਆ ਹੈਗਾ। ਤਾਂ ਥਰਡ ਸਟੇਟਮੈਂਟ ਹੈ ਜਿਹੜੀ ਇਹ ਆਪਣੀ ਗਲਤ ਹੋ ਗਈ। ਤਾਂ ਇਹਦਾ ਆਨਸਰ ਕੀ ਹੋ ਜਾਏਗਾ? ਆਪਸ਼ਨ ਨੰਬਰ ਬੀ, 25ਵੇਂ ਦਾ ਬੀ ਆਨਸਰ ਹੈਗਾ। ਅੱਗੇ ਚੱਲਦੇ ਹਾਂ। ਕੰਸੀਡਰ ਦਾ ਫੋਲੋਇੰਗ ਫੰਕਸ਼ਨਸ ਟੂ ਡਿਟਰਮਾਈਨ territorial areas of electoral constituencies based on delimitation commission act of parliament। ਇਹ 'ਚ ਪੁੱਛਿਆ ਕੀ ਹੋਏਗਾ, ਇਹਨਾਂ 'ਚ ਕਿਹੜੇ ਫੰਕਸ਼ਨਸ ਨੇ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੁਆਰਾ ਪਰਫਾਰਮ ਕੀਤੇ ਜਾਂਦੇ ਨੇ। ਤਾਂ ਹੁਣ ਡੀਲਿਮਿਟੇਸ਼ਨ ਕਮਿਸ਼ਨ ਨੇ ਜਿਹੜਾ ਵੀ ਬਾਉਂਡਰੀਜ਼ ਨੇ ਆਪਣੀਆਂ ਡਿਸਾਈਡ ਕੀਤੀਆਂ ਨੇਗੀਆਂ, ਉਹਨਾਂ ਨੂੰ ਬੇਸਿਕਲੀ ਇਲੈਕਟੋਰਲ ਕਨਸਟੀਟੂਐਂਸੀਜ਼ ਬਣਾਇਆ ਜਾਂਦਾ ਹੈਗਾ ਇਹਦੀ ਰეკਮੈਂਡੇਸ਼ਨਸ ਤੇ। ਤਾਂ ਇਲੈਕਸ਼ਨ ਕਮਿਸ਼ਨ ਇਹ ਕੰਮ ਕਰਦਾ ਤਾਂ ਕਰਦਾ। ਟੂ ਸੁਪਰਵਾਈਜ਼ ਦਾ ਪੰਚਾਇਤ ਇਲੈਕਸ਼ਨ, ਪੰਚਾਇਤ ਇਲੈਕਸ਼ਨ ਜਾਂ ਮਿਊਨਿਸਪੈਲਿਟੀ ਦੇ ਇਲੈਕਸ਼ਨ ਤਾਂ ਸਟੇਟ ਇਲੈਕਸ਼ਨ ਕਮਿਸ਼ਨ ਕਰਵਾਏਗਾ। ਤਾਂ ਸੈਕਿੰਡ ਵਾਲਾ ਕੀ ਹੋ ਗਿਆ ਆਪਣਾ? ਰੋਂਗ ਹੋ ਗਿਆ। ਟੂ ਐਡਵਾਈਜ਼ ਦਾ ਗਵਰਨਰ ਔਨ ਮੈਟਰਸ ਰਿਲੇਟਿੰਗ ਟੂ ਡਿਸਕੁਆਲੀਫਿਕੇਸ਼ਨ ਆਫ ਮੈਂਬਰਸ ਆਫ ਦਾ ਸਟੇਟ ਲੈਜਿਸਲੇਚਰ। ਹੁਣ ਇੱਕ ਚੀਜ਼ ਯਾਦ ਰੱਖਿਓ, ਜਦੋਂ ਵੀ ਆਪਣਾ ਇੱਕ ਤਾਂ ਐਂਟੀ ਡਿਫੈਕਸ਼ਨ ਲਾਅ ਵਾਲਾ ਹੁੰਦਾ ਹੈ ਨਾ, ਉਸ ਦੇ ਬੇਸਿਸ ਤੇ ਰਿਮੂਵਲ ਹੁੰਦੀ ਹੈ। ਇੱਕ ਆਰਪੀਏ ਦੇ ਅੰਡਰ ਵੀ ਹੁੰਦੀ ਹੈਗੀ ਹੈ, ਰਿਪਰੈਜ਼ੈਂਟੇਸ਼ਨ ਆਫ ਪੀਪਲਸ ਐਕਟ। ਜੇ ਐਂਟੀ ਡਿਫੈਕਸ਼ਨ ਆਫ ਲਾਅ ਵਾਲਾ ਹੋਵੇ ਉਸ ਕੇਸ 'ਚ ਤਾਂ ਸਪੀਕਰ ਦਾ ਡਿਸੀਜਨ ਜਿਹੜਾ ਹੈ ਫਾਈਨਲ ਹੁੰਦਾ ਹੈ। ਅਦਰਵਾਈਜ਼ ਆਰਪੀਏ ਦੇ ਅੰਡਰ ਅਗਰ ਆਪਾਂ ਨੇ ਡਿਸਕੁਆਲੀਫਾਈ ਕਰਨਾ ਹੈਗਾ ਤਾਂ ਉਸ ਕੇਸ ਦੇ ਵਿੱਚ ਗਵਰਨਰ ਰਿਮੂਵ ਕਰਦਾ, ਤੇ ਗਵਰਨਰ ਹੈ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਐਡਵਾਈਸ ਤੇ ਹੀ ਕੰਮ ਕਰਦਾ ਹੁੰਦਾ, ਮਤਲਬ ਐਡਵਾਈਸ ਸੀਕ ਕਰਦਾ ਹੁੰਦਾ ਹੈਗਾ। ਤਾਂ ਇਦਾਂ ਦੇ ਜਿਹੜੇ ਫੰਕਸ਼ਨ ਇਹ ਵੀ ਪਰਫਾਰਮ ਕਰਦਾ ਇਲੈਕਸ਼ਨ ਕਮਿਸ਼ਨਰ, ਇਲੈਕਸ਼ਨ ਕਮਿਸ਼ਨ। To appoint officers to inquire into disputes related to electoral arrangements। ਤਾਂ ਹਾਂ, ਇਹ ਜਿਹੜਾ ਸਟੇਟਮੈਂਟ ਹੈ ਇਹ ਵੀ ਸਹੀ ਹੈਗੀ ਹੈ। ਇਦਾਂ ਦੇ ਕੰਮ ਵੀ ਜਿਹੜੇ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੁਆਰਾ ਕੀਤੇ ਜਾਂਦੇ ਨੇਗੇ। ਤਾਂ 26ਵੇਂ ਦਾ ਆਨਸਰ ਕੀ ਹੋ ਗਿਆ? ਆਪਸ਼ਨ ਨੰਬਰ ਸੀ। ਸੀ ਆਨਸਰ ਹੈ, ਕਿਤੇ ਬੀ ਨਾ ਸਮਝਿਓ। ਅੱਗੇ ਚੱਲਦੇ ਹਾਂ 27ਵੇਂ ਕੁਐਸਚਨ ਤੇ। ਵਿਦ ਰੈਫਰੈਂਸ ਟੂ ਫਾਈਨੈਂਸ ਕਮਿਸ਼ਨ ਆਫ ਇੰਡੀਆ ਕੰਸੀਡਰ ਦਾ ਫੋਲੋਇੰਗ ਸਟੇਟਮੈਂਟਸ। The chairman and other members of commission are not eligible for reappointment। ਹੁਣ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਦਾਂ ਦੇ ਪੇਪਰ 'ਚ ਕੁਐਸਚਨ ਪੁੱਛੇ ਜਾਂਦੇ ਨੇ, ਇਹ ਐਲੀਜੀਬਲ ਹੁੰਦੇ ਨੇਗੇ ਅਪਾਇੰਟਮੈਂਟ ਲਈ। ਤਾਂ ਪਹਿਲੀ ਸਟੇਟਮੈਂਟ ਹੈ ਜਿਹੜੀ ਇਹ ਰੋਂਗ ਹੋ ਗਈ। ਠੀਕ ਹੈ, 5 ਮੈਂਬਰਾਂ ਦੀ ਬੋਡੀ ਹੁੰਦੀ ਹੈ ਜਿਹਦੇ 'ਚੋਂ ਇੱਕ ਚੇਅਰਮੈਨ ਹੁੰਦਾ ਤੇ ਬਾਕੀ 4 ਮੈਂਬਰਸ ਹੁੰਦੇ ਨੇਗੇ। ਇਟ ਇਜ਼ ਅ ਪਰਮਾਨੈਂਟ ਕਨਸਟੀਟਿਊਸ਼ਨਲ ਬੋਡੀ। ਜੇ ਪਰਮਾਨੈਂਟ ਹੁੰਦੀ ਫਿਰ ਆਪਾਂ ਨੂੰ ਇਹਨੂੰ 5 ਸਾਲਾਂ ਬਾਅਦ ਬਣਾਉਣ ਦੀ ਕੀ ਲੋੜ ਸੀਗੀ? ਜਿੱਦਾਂ ਇੱਕ ਇਲੈਕਸ਼ਨ ਕਮਿਸ਼ਨਰ ਇੱਕ ਵਾਰ ਬਣਾਤਾ, ਯੂਪੀਐਸਸੀ ਇੱਕ ਵਾਰ ਬਣਾਤਾ, ਤਾਂ ਇਹਨੂੰ ਆਪਾਂ ਨੂੰ ਬਾਰ-ਬਾਰ ਕਨਸਟੀਟਿਊਟ ਕਰਨ ਦੀ ਕੀ ਲੋੜ ਸੀ? ਤਾਂ ਪਰਮਾਨੈਂਟ ਨਹੀਂ ਹੈਗੀ। ਤਾਂ ਸੈਕਿੰਡ ਵੀ ਜਿਹੜੀ ਹੈਗੀ ਹੈ ਇਹ ਗਲਤ ਹੋ ਗਈ। ਦ ਕਮਿਸ਼ਨ ਸਬਮਿਟਡ ਇਟਸ ਰਿਪੋਰਟਸ ਟੂ ਦਾ ਯੂਨੀਅਨ ਫਾਈਨੈਂਸ ਮਿਨਿਸਟਰ। ਹੁਣ ਆਪਾਂ ਨੂੰ ਪਤਾ ਹੈਗਾ ਇਹ ਕਮਿਸ਼ਨ ਕਿਹਨੂੰ ਰਿਪੋਰਟ ਸਬਮਿਟ ਕਰੂਗਾ? ਪ੍ਰੈਜ਼ੀਡੈਂਟ ਨੂੰ ਕਰੂਗਾ, ਔਰ ਪ੍ਰੈਜ਼ੀਡੈਂਟ ਹੈ ਜਿਹੜਾ ਉਸ ਨੂੰ ਪਾਰਲੀਮੈਂਟ ਦੇ ਵਿੱਚ ਸਬਮਿਟ ਕਰੂਗਾ ਜਾਂ ਉੱਥੇ ਰੱਖਣ ਦਾ ਕੰਮ ਕਰੂਗਾ। ਤਾਂ ਥਰਡ ਪੇਅਰ ਹੈ ਜਿਹੜਾ ਇਹ ਵੀ ਗਲਤ ਹੋ ਗਿਆ। ਤਾਂ ਇਹ 'ਚ ਪੁੱਛਿਆ ਕਿ ਕਿਹੜੇ ਇਹਨਾਂ 'ਚੋਂ ਇਨਕਰੈਕਟ ਨੇਗੇ? ਇਨਕਰੈਕਟ ਤਿੰਨੇ ਹੀ ਨੇਗੇ, ਤੇ ਇਹਦਾ ਆਨਸਰ ਕੀ ਹੋ ਗਿਆ? ਆਪਸ਼ਨ ਨੰਬਰ ਡੀ, 1, 2 ਐਂਡ 3। ਚੱਲਦੇ ਹਾਂ ਅੱਗੇ 28ਵੇਂ ਕੁਐਸਚਨ ਤੇ। Which of the following statements is correct with reference to National Commission for Scheduled Tribes? ਹੁਣ ਨੈਸ਼ਨਲ ਕਮਿਸ਼ਨ ਫॉर ਸ਼ਡਿਊਲਡ ਟ੍ਰਾਈਬ ਦੀ ਗੱਲ ਕੀਤੀ ਹੈ ਤਾਂ ਮੈਂਬਰ ਐਂਡ ਕਮਿਸ਼ਨ ਆਰ ਅਪਾਇੰਟਡ ਬਾਈ ਪ੍ਰੈਜ਼ੀਡੈਂਟ ਬਟ देयर ਟੈਨਿਓਰ ਇਜ਼ ਡਿਟਰਮਾਈਨਡ ਬਾਈ ਪਾਰਲੀਮੈਂਟ। ਇਹਨਾਂ ਦਾ ਟੈਨਿਓਰ ਹੈ ਜਿਹੜਾ ਇਹ ਵੀ ਪ੍ਰੈਜ਼ੀਡੈਂਟ ਦੇ ਦੁਆਰਾ ਹੀ ਡਿਸਾਈਡ ਕੀਤਾ ਜਾਂਦਾ ਹੈਗਾ। ਤਾਂ ਪਹਿਲੀ ਸਟੇਟਮੈਂਟ ਹੀ ਗਲਤ ਹੋ ਗਈ ਆਪਣੀ। ਪੁੱਛਿਆ ਕੀ ਹੈ? ਕਰੈਕਟ। ਇਟ ਕੈਨ ਪ੍ਰੈਜ਼ੈਂਟ ਓਨਲੀ ਐਨ ਐਨੂਅਲ ਰਿਪੋਰਟ ਟੂ ਦਾ ਪ੍ਰੈਜ਼ੀਡੈਂਟ। ਹੁਣ ਇੱਕ ਚੀਜ਼ ਦੇਖੋ, ਜੇ ਤੁਹਾਨੂੰ ਚਲੋ ਮੰਨ ਲਓ ਇਹ ਵੀ ਨਹੀਂ ਪਤਾ ਹੈਗਾ, ਤੁਹਾਨੂੰ ਇੰਨਾ ਤਾਂ ਪਤਾ ਹੈਗਾ ਵੀ ਇੰਡੀਆ ਦੇ ਵਿੱਚ ਕਈ ਸਾਰੀਆਂ ਸਟੇਟਸ ਨੇ ਜਿੱਥੇ ਕੀ ਹੈਗਾ ਟ੍ਰਾਈਬਸ ਕਹਿ ਲਓ ਕਿ ਕਿਤੇ ਨਾ ਕਿਤੇ ਸਟ੍ਰਾਈਕਸ ਕਰਦੀਆਂ ਨੇ। ਜਿੱਦਾਂ ਲੇਹ ਲਦਾਖ ਦੇ ਵਿੱਚ ਜਿਹੜਾ ਹੈ ਸੋਨਮ ਵਾਂਗਚੁਕ ਨੇ ਜਿਹੜਾ ਹੈ ਉੱਥੇ ਦੇ ਟ੍ਰਾਈਬਸ ਦੀ ਪ੍ਰੋਟੈਕਸ਼ਨ, ਰਾਈਟਸ ਦੀ ਪ੍ਰੋਟੈਕਸ਼ਨ ਦੇ ਲਈ ਜਿਹੜਾ ਹੈ ਥੋੜ੍ਹਾ ਬਹੁਤਾ ਅਨਸ਼ਨ ਕੀਤਾ ਸੀ, ਹੈ ਨਾ। ਇਸ ਤੋਂ ਇਲਾਵਾ ਮਣੀਪੁਰ ਦਾ ਤੁਹਾਨੂੰ ਕੇਸ ਪਤਾ ਹੈਗਾ। ਮਣੀਪੁਰ ਦੇ ਵਿੱਚ ਕਾਫੀ ਜ਼ਿਆਦਾ ਵਾਇਲੈਂਸ ਦੇਖਣ ਨੂੰ ਮਿਲੀ ਹੈ। ਕਈ ਜ਼ਿਆਦਾ ਜਿਹੜੀਆਂ ਉੱਥੇ ਕਹਿ ਲਓ ਕਿ ਟ੍ਰਾਈਬਸ ਨੇਗੀਆਂ ਉਹ ਇਨਵੋਲਵਡ ਹੈਗੇ ਨੇ। ਹੁਣ ਇਹ ਤੁਸੀਂ ਆਪ ਸੋਚੋ ਵੀ ਇਹ ਇੱਕ ਐਨੂਅਲ ਰਿਪੋਰਟ ਹੀ ਦੇਣ ਦਾ ਕੰਮ ਕਰੂਗਾ ਬੇਸਿਕਲੀ NCST। ਹੁਣ ਇਹ ਤਾਂ ਟਾਈਮ ਟੂ ਟਾਈਮ ਜਿਹੜਾ ਹੈ ਅਗਰ ਜ਼ਰੂਰਤ ਹੈਗੀ ਹੈ ਕਿਸੇ ਚੀਜ਼ ਦੀ ਰਿਪੋਰਟ ਦੀ ਤਾਂ ਉਦੋਂ ਵੀ ਦੇ ਸਕਦਾ ਹੈਗਾ। ਇੱਦਾਂ ਦੇ ਕੰਮ ਜ਼ਰੂਰੀ ਤਾਂ ਨਹੀਂ ਐਨੂਅਲ ਬੇਸਿਸ 'ਤੇ ਛੱਡਾਂਗੇ। ਕਿਤੇ ਹੜਤਾਲ ਹੋ ਰਹੀ ਹੈ, ਕਿਤੇ ਹਿੰਸਾ ਹੋ ਰਹੀ ਹੈਗੀ ਹੈ, ਤਾਂ ਉੱਦਾਂ ਦੇ ਕੰਮ ਤਾਂ ਆਪਾਂ ਨਾਲ ਦੀ ਨਾਲ ਹੀ ਰਿਪੋਰਟ ਕਰਕੇ ਦੱਸਣ ਦੇ ਕੰਮ ਕਰਾਂਗੇ। ਤਾਂ ਸੈਕਿੰਡ ਸਟੇਟਮੈਂਟ ਹੈ ਜਿਹੜੀ ਇਹ ਵੀ ਗਲਤ ਹੋ ਗਈ। ਦ ਕਮਿਸ਼ਨ ਕੈਨ ਨੋਟ ਰੈਕਮੈਂਡ ਦ ਕਨਫਰਮੈਂਟ ਆਫ ਓਨਰਸ਼ਿਪ ਰਾਈਟਸ ਆਫ ਮਾਈਨਰ ਫੋਰੈਸਟ ਪ੍ਰੋਡਿਊਸ ਟੂ ਐਸਟੀਜ਼ ਲਿਵਿੰਗ ਇਨ ਫੋਰੈਸਟ ਏਰੀਆ। ਤਾਂ ਹੁਣ ਇਹ ਕੀ ਕਹਿ ਰਹੇ ਨੇ ਵੀ ਇਹ ਰੈਕਮੈਂਡ ਨਹੀਂ ਕਰਦੇ ਹੈ ਕਿ ਵੀ ਆਪਾਂ ਜਿਹੜੇ ਮਾਈਨਰ ਫੋਰੈਸਟ ਦੇ ਓਨਰਸ਼ਿਪ ਦੇ ਰਾਈਟਸ ਨੇ ਉਹ ਟ੍ਰਾਈਬਸ ਨੂੰ ਦੇ ਸਕੀਏ। ਤਾਂ ਇਦਾਂ ਦੇ ਰੈਕਮੈਂਡੇਸ਼ਨਸ ਤਾਂ ਇਹ ਕਰਦਾ ਹੈਗਾ। ਵੈਲਫੇਅਰ ਹੋਊਗਾ ਕਿੱਦਾਂ ਜੇ ਇਦਾਂ ਦੀ ਰੈਕਮੈਂਡੇਸ਼ਨ ਨਹੀਂ ਕਰੂਗਾ? ਤਾਂ ਸੀ ਵੀ ਗਲਤ ਹੋ ਗਿਆ। ਹੁਣ ਬਚਦੀ ਇੱਕ ਆਪਸ਼ਨ ਹੈ ਤਾਂ ਆਟੋਮੈਟਿਕਲੀ ਆਨਸਰ ਵੀ ਇਹ ਹੋ ਗਿਆ। ਤਾਂ ਇਹ ਕੀ ਕਹਿ ਰਿਹਾ ਹੈ? ਦ ਰਿਪੋਰਟ ਆਫ ਕਮਿਸ਼ਨ ਪਰਟੇਨਿੰਗ ਟੂ ਸਟੇਟ ਸ਼ੁੱਡ ਬੀ ਪਲੇਸਡ ਬਿਫੋਰ ਦ ਸਟੇਟ ਲੈਜਿਸਲੇਚਰ ਬਾਈ ਦਾ ਗਵਰਨਰ।
ਤਾਂ ਉਹੀ ਚੀਜ਼ ਹੈਗੀ ਹੈ, ਸਟੇਟਸ ਦੇ ਰਿਗਾਰਡਿੰਗ ਜਿਹੜੀ ਰਿਪੋਰਟ ਹੁੰਦੀ ਹੈਗੀ ਹੈ ਇਹ ਗਵਰਨਰ ਨੂੰ ਦਿੰਦੇ ਨੇ, ਤੇ ਗਵਰਨਰ ਹੈ ਜਿਹੜਾ ਉਹ ਸਟੇਟ ਲੈਜਿਸਲੇਚਰ ਦੇ ਅੱਗੇ ਉਸ ਨੂੰ ਰੱਖਣ ਦਾ ਕੰਮ ਕਰਦਾ ਹੈਗਾ। ਤਾਂ ਆਨਸਰ ਡੀ ਹੋ ਗਿਆ। ਬਾਕੀ ਇੱਕ ਵਾਰ ਤੁਸੀਂ ਇਹਨਾਂ ਦੀ ਐਕਸਪਲੇਨੇਸ਼ਨ ਪੜ੍ਹ ਲਿਓ। ਕੀ ਕਹਿੰਦੇ ਨੇਗੇ ਵੀ ਸ਼ਡਿਊਲ ਟ੍ਰਾਈਬਸ ਨੇ ਜਿਹੜੀਆਂ ਆਰਟੀਕਲ 342 ਦੇ ਅੰਡਰ ਜਿਹੜਾ ਹੈ ਇਹਨਾਂ ਨੂੰ ਆਪਾਂ ਕਹਿ ਲਓ ਕਿ ਡਿਫਾਈਨ ਕਰਨ ਦੀ, ਜਾਂ ਕਹਿ ਲਓ ਕਿ ਡਿਕਲੇਅਰ ਕਰਨ ਦਾ ਟਰਾਈ ਕਰਦੇ ਹੈਗੇ ਆ। ਠੀਕ ਹੈ, ਤਾਂ ਇਹਦੇ ਵਿੱਚ ਹੀ ਆਪਣੇ ਸ਼ਡਿਊਲ ਟ੍ਰਾਈਬ ਦੀ ਡੈਫੀਨੇਸ਼ਨ ਵੀ ਆ ਗਈ। ਨੈਕਸਟ ਆਨੇ ਆ ਕੈਗ ਦੀ ਗੱਲ। ਕੈਗ ਦੁਬਾਰਾ ਫੇਰ ਆ ਗਿਆ ਆਪਣੇ ਕੋਲੇ। ਹੀ ਇਜ਼ ਅਪਾਇੰਟਡ ਬਾय ਪ੍ਰੈਜ਼ੀਡੈਂਟ ਆਫ ਇੰਡੀਆ ਬਾय ਵਾਰੰਟ ਅੰਡਰ ਹਿਜ਼ ਸੀਲ ਐਂਡ ਹੈਂਡ। ਠੀਕ ਹੈ, ਤਾਂ ਪਹਿਲੀ ਸਟੇਟਮੈਂਟ ਸਹੀ ਹੈਗੀ, ਪ੍ਰੈਜ਼ੀਡੈਂਟ ਆਫ ਇੰਡੀਆ ਹੀ ਇਹਨੂੰ ਅਪਾਇੰਟ ਕਰਦੇ ਨੇਗੇ। A resolution for his removal is required to be passed with the majority by both houses of parliament। ਹੁਣ ਜਿਹੜਾ ਕੈਗ ਹੈ ਸੁਪਰੀਮ ਕੋਰਟ ਦੇ ਜੱਜ ਦੇ ਤਰ੍ਹਾਂ ਹੀ ਰਿਮੂਵ ਕੀਤਾ ਜਾਏਗਾ। ਜਦੋਂ ਇਹਨੂੰ ਰਿਮੂਵ ਕਰਨਾ ਤਾਂ ਦੋਨੋਂ ਹਾਊਸਿਸ ਦੇ ਵਿੱਚ ਇਹਨੂੰ ਜਿਹੜਾ ਹੈ ਪਾਸ ਕਰਨ ਦੀ ਜ਼ਰੂਰਤ ਆਪਾਂ ਨੂੰ ਪਏਗੀ ਹੀ। ਤਾਂ ਦੂਜੀ ਸਟੇਟਮੈਂਟ ਵੀ ਸਹੀ ਹੈ। The constitution authorizes the president to prescribe the duties and powers of CAG। ਹੁਣ ਇਹਦੇ ਵਿੱਚ ਆਪਾਂ ਨੇ ਪ੍ਰੈਜ਼ੀਡੈਂਟ ਨੂੰ ਪਾਵਰ ਦਿੱਤੀ ਹੈਗੀ ਹੈ ਕਿ ਉਹ ਪ੍ਰਿਸਕ੍ਰਾਈਬ ਕਰੂਗਾ ਡਿਊਟੀਜ਼ ਤੇ ਪਾਵਰ ਨੂੰ। ਇਦਾਂ ਦਾ ਕੋਈ ਕਨਸਟੀਟਿਊਸ਼ਨ ਦੇ ਵਿੱਚ ਚੀਜ਼ ਨਹੀਂ ਹੈਗੀ। ਤਾਂ ਥਰਡ ਸਟੇਟਮੈਂਟ ਹੈ ਜਿਹੜੀ ਇਹ ਰੋਂਗ ਹੋ ਗਈ, ਤੇ ਇਹਦਾ ਆਨਸਰ ਕੀ ਹੋ ਗਿਆ, ਓਨਲੀ 2। ਬਾਕੀ ਆਰਟੀਕਲ 149 ਦੇ ਵਿੱਚ ਪਾਰਲੀਮੈਂਟ ਨੂੰ ਪਾਵਰ ਦਿੱਤੀ ਗਈ ਹੈਗੀ ਹੈ ਕਿ ਉਹ ਜਿਹੜਾ ਹੈ ਇਹਦੀਆਂ ਡਿਊਟੀਜ਼ ਨੂੰ ਪ੍ਰਿਸਕ੍ਰਾਈਬ ਕਰਨਗੇ। ਹਾਲਾਂਕਿ ਇਦਾਂ ਦੇ ਜਿਹੜੇ ਕੁਐਸਚਨ ਨੇ ਜਿੱਥੇ ਪ੍ਰੈਜ਼ੀਡੈਂਟ ਆ ਸਕਦਾ ਹੈ, ਪਾਰਲੀਮੈਂਟ ਆ ਸਕਦੀ ਹੈ, ਇਹ ਤੁਹਾਨੂੰ ਬਾਏ ਪ੍ਰੈਕਟਿਸ ਹੀ ਕਲੀਅਰ ਹੋਣਗੇ। ਇਹਨੂੰ ਤੁਸੀਂ ਜਿੰਨਾ ਮਰਜ਼ੀ ਰੱਟਾ ਲਗਾ ਸਕਦੇ ਹੈਗੇ ਹੋ, ਜਿੰਨਾ ਮਰਜ਼ੀ ਯਾਦ ਕਰ ਲਓ, ਬਟ ਇਹ ਕਨਫਿਊਜ਼ਿੰਗ ਪਾਰਟ ਹੈ, ਇੱਥੇ ਕਿਤੇ ਨਾ ਕਿਤੇ ਡਾਊਟ ਹੋ ਹੀ ਜਾਂਦਾ। ਇੱਕ ਚੀਜ਼ ਯਾਦ ਰੱਖਣਾ, ਪੋਲੀਟਿਕ ਐਸਾ ਸਬਜੈਕਟ ਹੈ ਜਿਹੜਾ ਸਾਰਿਆਂ ਨੂੰ ਆਉਂਦਾ ਹੁੰਦਾ, ਬਟ ਇਸ 'ਚ ਸਭ ਤੋਂ ਜ਼ਿਆਦਾ ਗਲਤੀਆਂ ਹੁੰਦੀਆਂ ਨੇ ਆਪਣੇ ਤੋਂ। ਕਿਉਂ? ਕਿਤੇ ਪ੍ਰੈਜ਼ੀਡੈਂਟ, ਪਾਰਲੀਮੈਂਟ, ਇਲੈਕਸ਼ਨ ਕਮਿਸ਼ਨਰ ਦੇ ਜਿੱਦਾਂ ਆਪਾਂ ਦੇਖਿਆ ਹੈਗਾ, ਜਾਂ ਰਿਪੋਰਟਸ ਸਬਮਿਟ ਕਿਹਨੂੰ ਕੀਤੀਆਂ ਜਾਂਦੀਆਂ ਨੇ, ਇਦਾਂ ਦੇ ਕੁਐਸਚਨ ਕਾਫੀ ਜ਼ਿਆਦਾ ਜਿਹੜੇ ਹੁੰਦੇ ਨੇ ਕਿ ਪੁੱਛੇ ਵੀ ਜਾਂਦੇ ਨੇ, ਬਟ ਉਹ ਗਲਤ ਹੋਣ ਦੇ ਚਾਂਸਿਸ ਉਹਨੇ ਜ਼ਿਆਦਾ ਹੀ ਰਹਿ ਜਾਂਦੇ ਨੇਗੇ। ਵਿਚ ਆਫ ਦ ਫੋਲੋਇੰਗ ਇਜ਼ ਨੋਟ ਕਰੈਕਟ ਰਿਗਾਰਡਿੰਗ ਦਾ NCBC, ਨੈਸ਼ਨਲ ਕਮਿਸ਼ਨ ਆਫ ਬੈਕਵਰਡ ਕਲਾਸਿਸ ਦੇ ਰਿਗਾਰਡਿੰਗ ਕਿਹੜੀ ਸਟੇਟਮੈਂਟ ਹੈ ਜਿਹੜੀ ਸਹੀ ਨਹੀਂ ਹੈਗੀ। ਪਹਿਲੀ ਵਾਰ 1993 'ਚ ਬਣਾਇਆ ਗਿਆ ਸੀ, ਐਕਟ ਆਫ ਪਾਰਲੀਮੈਂਟ ਦੇ ਅੰਦਰ ਤਾਂ ਬਣਾਇਆ ਗਿਆ ਸੀ। ਪਹਿਲੀ ਸਟੇਟਮੈਂਟ ਤਾਂ ਸਹੀ ਹੋ ਗਈ। ਇਹ ਐਗਜ਼ਾਮਿਨ ਕਰਦਾ ਹੈ ਓਵਰਸੀਜ਼ ਕਨਸਟੀਟਿਊਸ਼ਨਲੀ ਐਂਡ ਲੀਗਲ ਸੇਫਗਾਰਡ ਆਫ ਸੋਸ਼ਲੀ ਐਂਡ ਐਜੂਕੇਸ਼ਨਲੀ ਬੈਕਵਰਡ ਕਲਾਸਿਸ। ਤਾਂ ਹੁਣ ਇਹੀ ਫੰਕਸ਼ਨ ਹੈਗਾ ਨੈਸ਼ਨਲ ਕਮਿਸ਼ਨ ਫॉर ਬੈਕਵਰਡ ਕਲਾਸਿਸ ਦਾ, ਤੇ ਵੀ ਸਹੀ ਹੈ। The commission is composed of a chairman and 5 other members with at least 2 members belonging to backward class। ਤਾਂ ਹੁਣ ਇਦਾਂ ਦੀ ਕੰਪੋਜੀਸ਼ਨ ਹੈ ਜਿਹੜੀ ਇਹ ਨਹੀਂ ਹੁੰਦੀ ਹੈਗੀ। ਤਾਂ ਥਰਡ ਸਟੇਟਮੈਂਟ ਹੈ ਜਿਹੜੀ ਆਪਣੀ ਇਹ ਗਲਤ ਹੋ ਗਈ। ਨੋਟ ਕਰੈਕਟ ਹੀ ਪੁੱਛਿਆ ਹੈਗਾ ਤਾਂ ਇਹੀ ਆਪਣਾ ਸਹੀ ਹੋ ਜਾਏਗਾ। ਠੀਕ ਹੈ, ਤਾਂ ਇਹਦਾ ਆਨਸਰ ਕੀ ਹੋ ਗਿਆ, ਆਪਸ਼ਨ ਨੰਬਰ ਸੀ। ਹੁਣ ਸੀ ਇਨਕਰੈਕਟ ਕਿਉਂ ਹੈਗੀ ਹੈ? ਕਿਉਂਕਿ ਪਹਿਲੀ ਗੱਲ ਤਾਂ ਜਿਹੜਾ ਹੈ ਇਹ ਵਰਕ ਕਰਦੀ ਹੈ ਮਿਨਿਸਟਰੀ ਆਫ ਸੋਸ਼ਲ ਜਸਟਿਸ ਦੇ ਅੰਡਰ, ਤੇ ਇਹਦੇ ਵਿੱਚ ਮੈਂਬਰ ਕਿਹੜੇ ਹੁੰਦੇ, ਚੇਅਰਮੈਨ ਹੁੰਦਾ, ਵਾਈਸ ਚੇਅਰਮੈਨ ਹੁੰਦਾ, ਤੇ 3 ਅਦਰ ਮੈਂਬਰਸ ਹੁੰਦੇ ਨੇਗੇ। ਤਾਂ ਹੁਣ ਇਹਨਾਂ ਦੇ ਵਿੱਚੋਂ ਜਿਹੜਾ ਹੈ ਪ੍ਰੈਜ਼ੀਡੈਂਟ ਦੁਆਰਾ ਅਪਾਇੰਟ ਕੀਤੇ ਜਾਂਦੇ ਨੇ, ਤੇ ਇਹਨਾਂ ਦੇ ਵਿੱਚੋਂ ਕੋਈ ਵੀ ਦੋ ਟਰਮਸ ਤੋਂ ਜ਼ਿਆਦਾ ਲਈ ਐਲੀਜੀਬਲ ਨਹੀਂ ਹੁੰਦਾ ਹੈਗਾ। ਤਾਂ ਇਹਦਾ ਆਨਸਰ ਹੋਣਾ ਕੀ ਚਾਹੀਦਾ, ਆਪਸ਼ਨ ਸੀ ਇਹਦਾ ਸਹੀ ਆਨਸਰ ਹੋਏਗਾ। ਠੀਕ ਹੈ, ਤਾਂ ਕਰਕੇ ਆਪਣਾ ਆਨਸਰ ਕੀ ਬਣਿਆ, ਆਪਸ਼ਨ ਸੀ। ਸੋ ਅੱਜ ਦੀ ਡਿਸਕਸ਼ਨ ਦੇ ਵਿੱਚ ਗਾਈਜ਼ ਇੰਨਾ ਹੀ। ਮਿਲਦੇ ਆ ਨੈਕਸਟ ਸੈਸ਼ਨ ਦੇ ਵਿੱਚ। ਹਾਲਾਂਕਿ ਤੁਹਾਨੂੰ ਅਗਰ ਕੋਈ ਵੀ ਸੁਜੈਸ਼ਨ ਲੱਗਦਾ ਹੈਗਾ ਕਿ ਆਪਾਂ ਹੋਰ ਕੀ ਸੁਧਾਰ ਕਰ ਸਕਦੇ ਹੈਗੇ ਆ, ਜਾਂ ਤੁਹਾਨੂੰ ਕੋਈ ਟੌਪਿਕ ਐਸਾ ਲੱਗਦਾ ਹੈਗਾ ਵੀ ਜਿਹੜਾ ਤੁਹਾਨੂੰ ਨਹੀਂ ਸਮਝ ਆ ਰਿਹਾ, ਜਿਸ ਦੇ ਉੱਤੇ ਆਪਾਂ ਨੂੰ ਵੀਡੀਓ ਬਣਾਉਣੀ ਚਾਹੀਦੀ ਹੈ, ਤਾਂ ਤੁਸੀਂ ਮੈਨੂੰ ਜ਼ਰੂਰ ਦੱਸਣਾ ਕਮੈਂਟ ਸੈਕਸ਼ਨ 'ਤੇ। ਬਾਕੀ ਲਰਨਰਸ ਯਾਰਡ ਜਿਹੜਾ ਇੰਸਟਾ ਪੇਜ ਹੈਗਾ ਜਾਂ ਆਪਣਾ ਟੈਲੀਗ੍ਰਾਮ ਪੇਜ ਹੈ, ਇਸ 'ਤੇ ਤੁਸੀਂ ਜੁਆਇਨ ਕਰਕੇ ਜਿਹੜਾ ਹੈ ਸਾਰੇ ਨੋਟਸ ਹੋ ਗਏ ਜਾਂ ਜਿੰਨੀਆਂ ਵੀ ਆਪਣੇ ਟੈਸਟ ਨੇਗੇ ਉਹਨਾਂ ਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ, ਅਟੈਂਪਟ ਕਰ ਸਕਦੇ ਹੈਗੇ ਹੋ। ਹਾਲਾਂਕਿ ਜਿਹੜੀ ਆਪਣੀ ਟੈਸਟ ਸੀਰੀਜ਼ ਚੱਲਦੀ ਪਈ ਹੈਗੀ ਹੈ, ਆਪਾਂ ਟੈਸਟ ਦੇ ਨੰਬਰ ਦੇ ਵਿੱਚ ਅੱਜ ਆਪਾਂ ਨੇ 26 ਟੈਸਟ ਦਾ ਪਾਰਟ B ਜਿਹੜਾ ਹੈ ਇਹ ਅਪਲੋਡ ਕੀਤਾ ਹੈਗਾ। ਮਾਡਰਨ ਹਿਸਟਰੀ ਦਾ ਪਾਰਟ ਹੈਗਾ, ਸਟਾਰਟ ਹੀ ਹੋਈ ਹੈ ਮਾਡਰਨ ਹਿਸਟਰੀ। ਇਸ ਦੀ ਵੀ ਕਾਫੀ ਵੇਟੇਜ ਰਹਿੰਦੀ ਹੈਗੀ ਹੈ। ਸੋ ਤੁਸੀਂ ਇਸ ਨੂੰ ਵੀ ਅਗਰ ਡਾਊਨਲੋਡ ਕਰਨਾ ਹੋਊਗਾ ਤਾਂ ਤੁਸੀਂ ਇਹੀ ਵਾਲੇ ਟੈਲੀਗ੍ਰਾਮ ਚੈਨਲ ਦੇ ਜੁਆਇਨ ਕਰਕੇ ਇਸ ਨੂੰ ਲੈ ਸਕਦੇ ਹੈਗੇ ਹੋ। ਇਸ ਦਾ ਲਿੰਕ ਤੁਹਾਨੂੰ ਇਹਨਾਂ ਦੋਨਾਂ ਦਾ, ਇੰਸਟਾ ਪੇਜ ਔਰ ਟੈਲੀਗ੍ਰਾਮ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਪ੍ਰੋਵਾਈਡ ਹੁੰਦਾ ਹੀ ਹੈਗਾ। ਤੁਸੀਂ ਉੱਥੋਂ ਜਾ ਕੇ ਜਿਹੜਾ ਹੈ ਇਹਨਾਂ ਨੂੰ ਜੁਆਇਨ ਕਰ ਸਕਦੇ ਹੈਗੇ ਹੋ। ਇਹ ਰਹੀ ਆਪਣੀ ਅੱਜ ਦੀ ਆਨਸਰ ਕੀ। ਸੋ ਥੈਂਕ ਯੂ ਗਾਈਜ਼, ਥੈਂਕ ਯੂ ਫॉर ਵਾਚਿੰਗ। ਮਿਲਦੇ ਹਾਂ ਨੈਕਸਟ ਸੈਸ਼ਨ ਦੇ ਵਿੱਚ। ਗੋਡ ਬਲੈਸ ਯੂ ਆਲ।